जिंदगी तुहाड़े उस गुण का सब तो वध इम्तिहान लैंदी है जिहड़ा तुहाड़े धुर अंदर तक मौजूद हुंदा है। ते मेरे अंदर मुहब्बत सी अमृता प्रीतम दियां इह सतरां मालवे दे एक शायर उत्ते बड़ियां ढुकदियां। जदों ओह वजोग रस दे विच लिखदे ने कि जागदे दी रात लंघ गई कदों होणगे चंद्रीए मेले, ते जदों शिंगार रस दे संजोग पक्ष नूं छूंदे ने तां लिख दिंदे ने तूं मेरी खंड मिश्री लगे जाण तों प्यारी। उस शायर बारे मैं किन्ना बोलां कित्थों बोलां, शायद मेरे को शब्दावली मुक सकती है, पर उन्हां दी तरीफ दे विच उन्हां दी गाणियां दी गिनती दे पक्ष विच मैं अपने शब्दों तो बौना पै जांदा है। मेरी मुराद है मालवे दी कुख दे विच जन्मे पंजाबी दे शायरी दे बाबा बोड़ मन्ने जांदे कृपाल माणा जी तों। सब तो पहला असी उन्हां दा इस प्रोग्राम दे विच स्वागत करदे हां ते फिर शुरू करदे हां मुलाकात विच सवालां दा सिलसिला। सब तो पहला जी आयां नूं जी धन्यवाद जसविंदर जी, तुसीं विरासत मीडिया लैके मेरे विड़े च पहुंचे हो, तुहाडी टीम तुहाडे नाल आई है। मैं दिल दीआं गहराइआं दे विचों तुहाडे चैनल दा तुहाडे मीडिया दा अते तुहाडा सत्कार करदा, बहुत बहुत धन्यवाद। सवालों का सिलसिला शुरू करन तो पहला जी मुढ़ला जिहा सवाल जेकर मैं ये रख देवां, सेहतां किवें ने? सेहतां ठीक ने जी, हुण भी 24 मार्च 2021 दे विच काफ़ी पोजिशन खराब हो गई सी, फिर ऑपरेशन हो गया सी जी। ऑपरेशन तो बाद रेगूलर ट्रीटमेंट चलता रहा जी, अज भी चल रहा जी, लेकिन दुआवां बहुत वड्डियां चीज़ां होंदियां। मैं एक चैनल है साडा प्राइम एशिया दे उत्ते प्रोग्राम आउंदा चज दा विचार जी, उत्थे स्वर्ण टहिणा साहब अते बीबा हरमन थिंद जी ने तुहाडे वांगू जिवें तुसीं अज मैनूं मेरे आवाम दे मेरे प्यारे आंदे मेरे सत्कारयोग स्रोतियां दे रूबरू करन आए हो, इस तरह मैनूं उन्होंने जी रूबरू किया सी। फिर उन्होंने दुआवां बहुत मंगियां मेरे लिए जी, इन्नियां दुआवां मैं जिंदगी च किसी लिए मंगदा देखिया नहीं। मैनू नहीं सी पता कि लोग मैनू इन्ना प्यार करदे आ। उस इंटरव्यू नाल इक तां मैनू इह पता लग्गिया कि दुआवां की कुछ कर दिंदियां जी। उन्होंने जिहड़ा मैनू कैंसर दे खूह च डेगता सी मेरे दुखां ने जी, उस चों मैनू इक वारी बाहर कढ के लियांदा जी, ते मैं भावें दवाई खा रहा लेकिन मैं बिल्कुल तंदरुस्तां वांगू फील करदा जी। मैं टहिणा साहब दे उस प्रोग्राम च अज दा विचार दा अज वी ऋणी आ, बीबा थिंद दा वी अज वी ऋणी आ जी, कि उन्होंने लोगों तो आवाम तो मेरे लिए दुआवां मंगण वास्ते प्रेरित किया। उन्होंने उचेचे तौर पर कहा कि कृपाल माणा जी कैंसर तो पीड़ित ने और इन्हां लई दुआवां मंगो, और मंगियां जी मैं और मेरे सारे आवाम का मेरे स्रोतियां का मेरे छोटे वड्डे भैन भरावां का सारिआं दा तुहाडे चैनल के माध्यम राही शुक्रिया अदा करदा जिन्होंने इन्नियां दुआवां दे के मैनू मेरी जान की खलासी करवाई परमात्मा तो, मैनू बख्शिश करवाई मेरी जिंदगी दी, ते मैं अपने बच्चों से विचर रहा हूँ। साडा चैनल भी तुहाडे लई दुआवां मंगदा है, हाले तुहाडी कलम की होर जरूरत है जां कह दईए कि रहिंदी दुनिया तक जरूरत है। असी भी अपने दर्शकों के नाल इस गल की सांझ पाउणे आ कि चाहे बीमारी नामराज सी पर उहदे विच्चों हौसले नाल ते दुआवां दे नाल तुसीं निकल सकदे हो। साडे नाल बैठे ने वड्डे गीतकार, उन्होंने इस गल नूं साबित कीता है। सातों नहीं तेरा प्यार निभदा जी इस गीत नाल शुरुआत हुंदी है शायद, उस तो पहला भी कदे कापी काली करदे सी जां इसे गीत नाल ही शुरुआत हुंदी है? मैं गीत नहीं सी लिखिया करदा जी। 8 अक्तूबर 1969 नूं मेरी मदर की डैथ हो गई, मैं 5वीं च पढ़दा सी जी, चौथी 5वीं च सी, 5वीं 6वीं च सी जी, ते उदों फिर वियोग जिंदगी च आ गया बहुत जी। वियोग दे नाल बिलकदा रहिंदा तड़फदा रहिंदा, घर साडा लम्मा चौड़ा सी पिंड जी, मेरे भैण भरा बाहर पढ़दे सी, मैं ते मेरा फादर साहब ही सीगे जी। मेरे फादर साहब भी चिट्ठे जिहड़े उन्नी दिनी किस्से आया करदे सी, हीर वारे शाह जां जिंदगी बिलास जां रूप बसंत जी, वह पढ़िया करदे सी मेरे ताया जी नाल मिल के, जो गाउंदे सी थोड़ी बहुती वह भी लिखदे सी, ते फिर मैनू भी झटका लग गई 5वीं 6वीं ची जी, मैं लिखदा सी मैनू कविता जाके तुकबंदी समझदा हुंदा सी मैं तां जी, लेकिन बाद च जदों मैं वड्डा होया मैनू पता लग गया एक कवितावां
ਹੈਗੀਆਂ ਜੀ ਔਰ ਇਹ ਗਾਈਆਂ ਜਾ ਸਕਦੀਆਂ। ਫਿਰ ਜਦੋਂ ਮੈਂ ਕਾਲਜ ਤੱਕ ਦੇ ਲੈਵਲ ਤੱਕ ਆਇਆ ਜੀ 10ਵੀਂ ਤੱਕ ਤਾਂ ਮੈਂ ਕਬੱਡੀ ਦਾ ਪਲੇਅਰ ਰਿਹਾ ਜੀ, ਮੈਨੂੰ ਕੋਈ ਬਹੁਤਾ ਸ਼ੌਕ ਨਹੀਂ ਸੀਗਾ ਜੀ ਇਹ ਸ਼ਾਇਰੀ ਦਾ ਜਾਂ ਹੋਰ ਗਾਣੇ ਅਤੇ ਫਿਲਮਾਂ ਵਗੈਰਾ ਮੈਂ ਬਹੁਤ ਸੁਣਦਾ ਸੀ। ਫਿਰ ਉਹ ਕਾਲਜ ਦਾ ਮੈਗਜ਼ੀਨ ਜਿਹੜਾ ਛਪਦਾ ਹੁੰਦਾ ਉਹਦੇ 'ਚ ਮੇਰੀਆਂ ਰਚਨਾਵਾਂ ਛਪੀਆਂ, ਇੱਕ ਮੇਰੀ ਕਹਾਣੀ ਲਿਖੀ ਸੀ ਬੇਕਦਰੀ ਲਾਸ਼ ਜੀ, ਔਰ ਇੱਕ ਦੋ ਰਚਨਾਵਾਂ ਸੀ ਲੋਕਨ ਵਾਸਤੇ ਐਲਨ ਕੋਈ ਪ੍ਰੇਮੀ ਹੋਏ ਆ ਜੀ, ਉਹ ਸਾਡੀ ਇੱਕ ਅੰਗਰੇਜ਼ੀ ਦੇ ਲੈਸਨ 'ਚ ਆਉਂਦਾ ਸੀ ਜੀ। ਕਈ ਵਾਰੀ ਮੇਰਾ ਜੀ ਕਰਦਾ ਮੈਂ ਰਾਂਝਾ ਜੋਗੀ ਬਣ ਜਾਵਾਂ, ਕਦੇ ਸੋਚਾਂ ਲੋਕਨ ਵਾਰ ਬਣਾ ਲੈ ਐਲਨ ਨੂੰ ਮੈਂ ਰਣ ਜਾਵਾਂ, ਇੱਦਾਂ ਕਰਕੇ ਉਹ ਕਵਿਤਾ ਸੀਗੀ ਉਹ ਛਪੀ ਮੇਰੀ ਮੈਗਜ਼ੀਨ 'ਚ। ਇੱਕ ਮੇਰੀ ਹੋਰ ਛਪੀ ਸੀ ਕਰੀ ਗਰੀਬਾਂ ਉਹੀਓ ਹਾਲ ਜੀ, ਮੇਰਾ ਇੱਕ ਦੋਸਤ ਸੀ ਉੱਥੋਂ ਸਾਡੀ ਦੁਕਾਨ ਹੋਇਆ ਕਰਦੀ ਸੀ, ਉਹ ਗੁਆਂਢੀ ਸੀ ਸਾਡਾ ਅਤੇ ਅਸੀਂ ਦੁਸਹਿਰਾ ਦੇਖਣ ਜਾਣਾ ਸੀ, ਛੋਟੇ ਛੋਟੇ ਸੀ ਰਾਮਪੁਰਾ ਫੂਲ ਮੰਡੀ ਲੱਗਦੀ ਹੈ ਸਾਨੂੰ, ਮੇਰਾ ਪਿੰਡ ਗਿੱਲ ਕਲਾਂ ਬਿਲਕੁਲ ਰਾਮਪੁਰਾ ਜੀ ਫੂਲ ਹੈ ਜਿਹੜਾ ਮੇਰੇ ਪਿੰਡ ਦੀਆਂ ਜ਼ਮੀਨਾਂ ਦੀ ਗੋਦ 'ਚ ਹੈ ਜੀ, ਅਤੇ ਉੱਥੇ ਅਸੀਂ ਜਾਣਾ ਸੀ। ਉਹਨੇ ਮੇਰੇ ਕੋਲ ਤਾਂ ਹੁਣ ਦੁਕਾਨ 'ਚੋਂ ਪੈਸੇ ਲੈਣੇ ਸੀ, ਮੈਨੂੰ ਤਾਂ 5-7-2 ਰੁਪਈਏ ਤਾਂ ਬਹੁਤ ਵੱਡਾ ਧਨ ਹੁੰਦਾ ਸੀ ਉਦੋਂ ਜੀ, ਉਹਨੇ ਆਪਣੀ ਮਾਂ ਤੋਂ ਲੈਣੇ ਸੀਗੇ 8 ਆਨੇ ਪਤਾ ਨਹੀਂ 4 ਆਨੇ ਜੀ, ਅਤੇ ਉਹ ਪਹਾੜੀ ਅੱਕ ਹੁੰਦੇ ਸੀਗੇ ਉਹਨੀ ਦਿਨੀ, ਅਤੇ ਉਹ ਮਾਂ ਉਹਦੀ ਲੱਕੜਾਂ ਲੈਣ ਗਈ ਹੋਈ ਸੀ ਪਹਾੜੀ ਅੱਕ ਦੀ ਭਰੀ ਜਦੋਂ ਉਹਨੇ ਸਿੱਟੀ, ਅਤੇ ਸਾਨੂੰ ਤਾਂ ਦੁਸਹਿਰੇ 'ਚ ਜਾਣ ਦੀ ਕਾਹਲ ਸੀ, ਮਾਂ ਦਾ ਸਿਰ ਦਾ ਕੀ ਹਾਲ ਹੋਇਆ ਹੋਇਆ, ਲੱਕੜਾਂ ਲੈ ਕੇ ਉਹਨੇ ਫਿਰ ਉਹ ਲੱਕੜ ਦਾ ਡੰਡਾ ਕੱਢ ਕੇ ਉਹਨੂੰ ਮਾਰਿਆ ਜੀ। ਫਿਰ ਮੇਰਾ ਮਨ ਜਿਹਾ ਭਰਿਆ, ਫਿਰ ਦੁਸਹਿਰਾ ਤਾਂ ਅਸੀਂ ਜ਼ਰੂਰ ਦੇਖ ਆਏ ਜੀ, ਮੈਂ ਕਿਹਾ ਤੂੰ ਕੁੱਟ ਖਾਧੀ, ਤੂੰ ਮੈਨੂੰ ਦੱਸ ਦਿੰਦਾ ਮੇਰੇ ਕੋਲ ਪੈਸੇ ਨਹੀਂ, ਮੈਂ ਪੈਸਿਆਂ ਦੀ ਖਾਤਰ ਹੀ ਮਾਂ ਨੂੰ ਉਡੀਕਣਾ ਉਡੀਕ ਰਿਹਾ, ਮੈਂ ਤਾਂ ਸੋਚਿਆ ਸੀ ਤੂੰ ਕਿਤੇ ਮਾਂ ਨੂੰ ਦੱਸ ਕੇ ਜਾਣਾ ਜੀ ਵੀ ਮੈਂ ਦੁਸਹਿਰਾ ਦੇਖਣ ਜਾਣਾ ਤਾਂ ਤੂੰ ਉਡੀਕ ਰਿਹਾ, ਤੂੰ ਮੈਨੂੰ ਦੱਸ ਦਿੰਦਾ ਵੀ ਮੈਂ ਤਾਂ ਪੈਸੇ ਹੈ ਨਹੀਂ ਸੀ ਮੇਰੇ ਕੋਲ। ਅਤੇ ਫਿਰ ਉਹ ਮੈਂ ਗਾਣਾ ਲਿਖਿਆ ਆਇਆ ਦੁਸਹਿਰਾ ਆਇਆ ਦੁਸਹਿਰਾ ਖੁਸ਼ੀਆਂ ਹੋਈਆਂ ਘਰੀ ਗਰੀਬਾਂ ਉਹੀਓ ਹਾਲ ਜੀ, ਪੈਸੇ ਵਾਲੇ ਸ਼ਹਿਰੀ ਆ ਗਏ ਕੁਝ ਘਰ ਲੈ ਗਏ ਕੁਝ ਬਹਿ ਖਾ ਗਏ ਵਿੱਚ ਲਿਫਾਫਿਆਂ ਪੁਆ ਮਠਿਆਈਆਂ ਕੁਝ ਠੇਕਿਆਂ 'ਤੇ ਬਹਿ ਨਸ਼ਿਆ ਗਏ ਮਰ ਜਾਣਾ ਪਛਤਾਵੇ ਨਾਲ ਘਰੀ ਗਰੀਬਾਂ ਉਹੀਓ ਹਾਲ ਹੋਈ ਸ਼ਾਮ ਪਟਾਕੇ ਚੱਲੇ ਉਹ ਪਏ ਕਹਿੰਦੇ ਬੱਲੇ ਬੱਲੇ ਇਹਨਾਂ ਕੋਲ ਤਾਂ ਕੁਝ ਵੀ ਹੈ ਨਹੀਂ ਖੜਿਆਂ ਦੇ ਹੀ ਦਿਲ ਨੇ ਹੱਲੇ ਜੀਵਨ ਟੋਏ ਟਿੱਬੇ ਖਾਲ ਘਰੀ ਗਰੀਬਾਂ ਉਹੀਓ ਹਾਲ ਇੱਦਾਂ ਦੀ ਰਚਨਾ ਲਿਖੀਆਂ ਜੀ। ਫਿਰ ਉੱਥੋਂ ਸ਼ੁਰੂ ਹੁੰਦਾ ਮੈਂ ਲਿਖਦਾ ਰਿਹਾ ਫਿਰ ਸਰਦਾਰ ਸੁਰਜੀਤ ਸਿੰਘ ਬਰਨਾਲਾ 1985 'ਚ ਮੁੱਖ ਮੰਤਰੀ ਪੰਜਾਬ ਬਣੇ ਜੀ, ਮੇਰਾ ਉਹਨਾਂ ਨਾਲ ਬਹੁਤ ਪਿਆਰ ਸੀ, ਮੇਰੇ ਇਲਾਜ ਦਾ ਉਹਨਾਂ ਨਾਲ ਬਹੁਤ ਮੁਹੱਬਤ ਸੀ, ਉਹਨਾਂ ਨੇ ਮੈਨੂੰ ਇੱਥੇ ਗੁਰੂ ਨਾਨਕ ਦੇਵ ਥਰਮਲ ਪਲਾਂਟ ਦੇ ਵਿੱਚ ਭਰਤੀ ਕਰਵਾਤਾ 85 'ਚ, 13 ਦਸੰਬਰ 1985 ਨੂੰ ਮੇਰੀ ਜੁਆਇਨਿੰਗ ਹੋਈ ਇੱਥੇ। ਉਹ ਤੋਂ ਬਾਅਦ ਫਿਰ ਤੁਹਾਡੇ ਵਰਗੇ ਮਿੱਤਰ ਕਹਿਣ ਲੱਗੇ ਯਾਰ ਗਾਣੇ ਲਿਖਿਆ ਕਰ ਜੀ, ਗਾਣੇ ਰਿਕਾਰਡ ਹੋਇਆ ਕਰਨਗੇ ਅਤੇ ਫਿਰ ਵੱਜਿਆ ਕਰਨਗੇ, ਅਤੇ ਮੈਂ ਕਿਹਾ ਬਹੁਤ ਵਧੀਆ ਗੱਲ ਹੈ, ਕਦੇ ਤੂੰ ਇੰਨੀਆਂ ਸੋਹਣੀਆਂ ਕਵਿਤਾਵਾਂ ਲਿਖ ਲੈਂਦਾ ਗਾਣੇ। ਫਿਰ ਮੈਂ ਗਾਣਾ ਲਿਖਿਆ ਸੀ ਸਾਥੋਂ ਨਹੀਂ ਤੇਰਾ ਪਿਆਰ ਨਹੀਂ ਵਧਾ, ਕਿਉਂਕਿ ਮੁਹੱਬਤਾਂ ਦੀ ਊਨਤਾ ਹੀ ਰਹਿ ਗਈ ਲਾਈਫ 'ਚ ਜੀ, ਆਪਣੇ ਵੀ ਆਪਣੇ ਨਾ ਬਣੇ ਜੀ, ਅਤੇ ਉਹ ਯਾਦ ਜਦੋਂ ਆਉਣੀਆਂ ਗੱਲਾਂ ਗੱਚ ਭਰੇ ਆਉਂਦੀਆਂ ਹੁਣ ਵੀ, ਕਿ ਜ਼ਿੰਦਗੀ ਦਾ ਐਡਾ ਲੰਬਾ ਪੈਂਡਾ ਤੈਅ ਕਰ ਲਿਆ ਅਤੇ ਆਪਣਿਆਂ ਦੀ ਲੱਭ ਤਲਾਸ਼ ਕਰਦਾ ਕਰਦਾ ਹੀ ਮੈਂ ਚੱਲ ਜਾਣਾ ਇੱਥੋਂ, ਉਹ ਨਾ ਮਿਲਿਆ ਪਿਆਰ ਮੈਨੂੰ ਸਾਥੋਂ ਨਹੀਂ ਤੇਰਾ ਪਿਆਰ ਨਹੀਂ ਵਧਾ। ਫਿਰ ਜੋ ਮਿਲਦੇ ਸੀ ਫਰੋਡੀ ਮਿਲਦੇ ਸੀ ਲੋਕ ਜੀ, ਆਪਣੇ ਗਰਜ ਕੱਢੀ ਚਲੇ ਗਏ, ਆਪਣੀ ਗਰਜ ਕੱਢੀ ਚਲੇ ਗਏ ਅੱਗੇ ਹੋ ਗਏ ਹਾਂ। ਫਿਰ ਉਹ ਗਾਣਾ ਕਮਰਸ਼ੀਅਲ ਹੋਣਾ ਚਾਹੀਦਾ, ਮੈਨੂੰ ਇੰਨਾ ਕੁ ਗਿਆਨ ਹੋ ਚੁੱਕਿਆ ਸੀ, ਫਿਰ ਉਹ ਕਿਸੇ ਲੜਕੀ ਵੱਲ ਨੂੰ ਕਰਕੇ ਇਸ਼ਾਰਾ ਮੈਂ, ਤਾਂ ਕਿ ਲੋਕ ਸੁਣਨ, ਪਿਆਰ ਕਰਨ ਵਾਲੇ ਸੁਣਨ, ਜਿਹਨਾਂ ਦਾ ਪਿਆਰ ਟੁੱਟ ਗਿਆ ਉਹ ਸੁਣਨ ਸਾਥੋਂ ਨਹੀਂ ਤੇਰਾ ਪਿਆਰ ਨਹੀਂ ਵਧਾ ਕਰਕੇ ਇਹੋ ਜਿਹੀ। ਫਿਰ ਮੈਂ ਉਹ ਇਹੋ ਜਿਹੀਆਂ ਰਚਨਾਵਾਂ ਲਿਖਦਾ ਅਕਸਰ, ਮੈਨੂੰ ਤੁਸੀਂ ਮੇਰੇ ਗਾਣੇ ਸੁਣੋ, ਇੱਥੋਂ ਮੇਰੀ ਸ਼ੁਰੂਆਤ ਹੋਈ ਜੀ। ਅਧੂਰਾ ਇਸ਼ਕ ਹੀ ਪੂਰਾ ਹੁੰਦਾ ਹੈ ਅਤੇ ਪੂਰਾ ਇਸ਼ਕ ਸਦਾ ਅਧੂਰਾ ਹੁੰਦਾ ਹੈ, ਬਿਲਕੁਲ ਬਿਲਕੁਲ, ਅਸੀਂ ਇਸ ਨੂੰ ਪੜ੍ਹਦੇ ਹਾਂ ਅਤੇ ਇਸ ਨੂੰ ਦੇਖਦੇ ਵੀ ਹਾਂ ਜੀ ਜੀ, ਪਰ ਗੱਲ ਇਹ ਹੈ ਕਿ ਹੁਣ ਤੀਕਰ ਤੁਹਾਨੂੰ ਪੰਜਾਬ ਦੇ 35-36 ਤੋਂ ਵੱਧ ਸਿੰਗਰਾਂ ਨੇ ਗਾਇਆ, ਨਾਮਵਰ ਸਿੰਗਰਾਂ ਨੇ ਗਾਇਆ ਜੀ, ਅੱਗੇ ਜਾ ਕੇ ਜ਼ਿਕਰ ਵੀ ਕਰਾਂਗੇ ਜੀ। ਇੰਨੀ ਸਾਹਿਤਕ ਭਾਸ਼ਾ ਵਿੱਚ ਲਿਖਦੇ ਹੋ, ਪੜ੍ਹਦੇ ਕਿੰਨਾ ਕੋ? ਤੁਹਾਡੀ ਜੈਸੀ ਸੰਗਤ ਵੈਸੀ ਰੰਗਤ ਜੀ, ਤੁਸੀਂ ਜਿਹੋ ਜਿਹੇ ਲੋਕਾਂ 'ਚ ਤੁਹਾਡਾ ਵਿਚਰਨ ਹੈ, ਉਹੋ ਜਿਹਾ ਤੁਹਾਡਾ ਸੁਭਾਅ ਹੈ, ਉਹੋ ਜਿਹੀ ਤੁਹਾਡੀ ਭਾਸ਼ਾ ਹੈ, ਜਿਹੇ ਜੇ ਪੜ੍ਹਨਾ ਕੋਈ ਜ਼ਰੂਰੀ ਨਹੀਂ ਜੀ, ਅੱਛੇ ਲੋਕਾਂ 'ਚ ਰਹਿਣਾ ਜ਼ਰੂਰੀ ਹੈ ਜੀ, ਜੇ ਤੁਸੀਂ ਗਾਲੀ ਗਲੋਚ ਕਰਨ ਵਾਲਿਆਂ ਨਾਲ ਰਹੋਗੇ ਤਾਂ ਤੁਸੀਂ ਗਾਲੀ ਗਲੋਚ ਕਰੋਗੇ ਜੀ, ਬਾਕੀ ਸ਼ਰਮ ਹੁੰਦੀ ਹੈ ਇੱਕ ਸਾਡੇ 'ਚ, ਲੱਜ ਸ਼ਰਮ ਇਹਨੂੰ ਕਹਿ ਦਈਏ, ਤੁਸੀਂ ਸ਼ਰਮ ਦਾ ਲਿਹਾਜ਼ ਕਰਦੇ ਹੋ ਬੋਲਣ ਵੇਲੇ ਸੁਣਨ ਵੇਲੇ, ਤਾਂ ਤੁਹਾਡੀ ਬੋਲੀ ਨਹੀਂ ਵਿਗੜਦੀ, ਬਿਲਕੁਲ ਬਿਲਕੁਲ, ਜੇ ਤੁਸੀਂ ਪਰਵਾਹ ਨਹੀਂ ਕਰਦੇ ਕਿਸੇ ਦੀ ਤਾਂ ਫਿਰ ਉਹ ਤੁਹਾਡੀ ਬੋਲੀ ਵਿਗੜ ਜਾਂਦੀ ਹੈ। ਮੈਂ ਕਦੇ ਕੋਸ਼ਿਸ਼, ਕਿਉਂਕਿ ਬਰਨਾਲਾ ਸਾਹਿਬ ਦਾ ਪਰਮ ਭਗਤ ਹੈ ਜੀ, ਐਡੇ ਵੱਡੇ ਮਹਾਨ ਪੁਰਸ਼ ਜੀ ਦਾ ਸ਼ਿਸ਼ ਰਿਹਾ ਮੈਂ,
फिर जे मैं इस तरह की लैंगुएज वरतदा अगला कहिंदा यार इहनूं बरनाला साहब ने किहड़ा गुण देख के नौकरी लवाता बंदे नूं जी। मैनूं उहनां दी भावें उह संसार च नहीं रहे लेकिन मेरे आ देखो मेरे रूम दे विच उहनां दीआं वड्डीआं तस्वीरां जी जी लगियां होईआं ते इह याद मैनूं उहनां दी रहिंदी आ हमेशा। फिर अफसरां नाल मेरी वधिया बैठणी उठणी सी फिर जानी आउणी सी। कृपाल माणा जी इह कोई लिख दिंदे ने कि ਆਪਾਂ ਇਕੱਲੇ ਇਕੱਲੇ ਹੋਈਏ ਘਰੋਂ ਵੀ ਦਵੱਲੇ ਹੋਈਏ ਜਦੋਂ ਇਹ ਗੀਤ ਲਿਖ ਦਿੰਦੇ ਨੇ ਇੰਨੀ ਸਾਹਿਤਕ ਭਾਸ਼ਾ ਦੇ ਵਿੱਚ ਲਿਖਦੇ ਲਿਖਦੇ ਜੀ ਇਹਦੇ ਬਾਰੇ ਬਲਕਾਰ ਸਿੱਧੂ ਤੁਹਾਡੇ ਜਿਹੜੇ ਸ਼ਾਗਿਰਦ ਨੇ ਜਿਨ੍ਹਾਂ ਨੇ ਆਪਣੀ ਗਾਇਕੀ ਦੀ ਸ਼ੁਰੂਆਤ ਤੁਹਾਡੇ ਤੋਂ ਕੀਤੀ ਹੈ ਉਹ ਕਈ ਥਾਵਾਂ ਦੇ ਉੱਤੇ ਕਹਿੰਦੇ ਨੇ ਕਿ ਇਹ ਗੀਤ ਉਹਨਾਂ ਨੇ ਲਿਖਿਆ ਕਹਿਣ ਦਾ ਭਾਵ ਕਿ ਆਪਣੇ ਆਪ ਨੂੰ ਪਾਸੇ ਰੱਖ ਕੇ ਚੱਲਦੇ ਨੇ ਇੱਕ ਦਾ ਉੱਤਰ ਤਾਂ ਇਹ ਵੀ ਦੇ ਕੇ ਜਾਇਓ। ਹਾਂਜੀ ਹਾਂਜੀ। ਦੂਸਰੀ ਗੱਲ ਇਹ ਵੀ ਕਰੂੰਗਾ ਕਿ ਤੁਹਾਡੇ ਗੀਤਾਂ ਵਿੱਚ ਨਾ ਨਸ਼ੇ ਦੀ ਗੱਲ ਨਾ ਹਥਿਆਰ ਦੀ ਗੱਲ ਨਾ ਲੰਗੇਜ਼ ਦੀ ਗੱਲ ਇਹ ਤੁਹਾਡਾ ਚੰਗਾ ਪੱਖ ਹੈ ਕਦੇ ਤੁਹਾਡਾ ਨਹੀਂ ਦਿਲ ਕੀਤਾ ਵੀ ਕਮਰਸ਼ੀਅਲੀ ਹੋਣਾ ਤਾਂ ਫਿਰ ਇਹ ਚੀਜ਼ਾਂ ਵੀ ਪਾ ਦਈਏ ਤੇ ਆਹ ਕੋਈ ਲਿਖਤਾ ਕਿ ਆਪਾਂ ਇਕੱਲੇ ਇਕੱਲੇ ਘਰੋਂ ਵੀ ਦਵੱਲੇ ਹੋਈਏ। ਮੈਂ ਲੀਨੀਅਟ ਬੰਦਾ ਜੀ ਤੁਸੀਂ ਮੈਨੂੰ ਕੋਈ ਸਲਾਹ ਦਿਓਗੇ ਮੈਂ ਮੰਨ ਲਉ ਜੀ ਇਹ ਲਾਈਨਾਂ ਲੈ ਕੇ ਆਏ ਸੀ ਬਲਕਾਰ ਸਿੱਧੂ ਸਾਹਿਬ ਮੇਰੇ ਕੋਲ ਜੀ ਆਪਾਂ ਇਕੱਲੇ ਇਕੱਲੇ ਹੋਈਏ ਘਰੋਂ ਵੀ ਦਵੱਲੇ ਹੋਈਏ ਲੋਕ ਬੜੇ ਦੁਖੀ ਹੁਣ ਪਿਆਰਾਂ ਵਿੱਚ ਚੱਲੇ ਹੋਈਏ ਜਿੱਧਰ ਨੂੰ ਜਾਣਾ ਜੀ ਕਿਸੇ ਨੂੰ ਨਸੂ ਹੋਵੇ ਜ਼ੁਲਫਾਂ 'ਚ ਮੈਂ ਹੋਵਾਂ ਬਾਹਾਂ ਵਿੱਚ ਤੂੰ ਹੋਵੇ ਜੀ ਮੈਂ ਉਹਨੂੰ ਸਮਝਾਇਆ ਵੀ ਕਿ ਬਲਕਾਰ ਸੋਹਣਾ ਨਹੀਂ ਲੱਗਣਾ ਮੈਨੂੰ ਕਹਿੰਦਾ ਮੰਡੀਰ ਬਹੁਤ ਪਸੰਦ ਕਰਦੀ ਮੈਂ ਕਿਹਾ ਹੁਣ ਆਪਾਂ ਲੋਕਾਂ ਦੇ ਬੱਚੇ ਭਜਾਵਾਂਗੇ ਘਰੋਂ ਇਸ ਗਾਣੇ ਦਾ ਤਾਂ ਜਿਹੜੀ ਸਥਾਈ ਆ ਉਹੀ ਇਹ ਹੈ ਜੀ ਕਹਿੰਦਾ ਮੈਂ ਤਾਂ ਹੀ ਤੁਹਾਡੇ ਕੋਲ ਲੈ ਕੇ ਆਇਆ ਫਿਰ ਇਸ ਗਾਣੇ ਦੇ ਅੰਤਰੇ ਮੈਂ ਲਿਖੀ ਇਹਦੀ ਹੁੱਕ ਲਾਈਨ ਜਾਂ ਕਹਿ ਦਈਏ ਜਿਹੜੀ ਸਥਾਈ ਹੈ ਉਹ ਬਲਕਾਰ ਸਿੱਧੂ ਜੀ ਲੈ ਕੇ ਆਏ ਜੀ ਉਹ ਲੈ ਕੇ ਆਏ ਤੇ ਫਿਰ ਮੈਂ ਉਹ ਗਾਣਾ ਲਿਖਿਆ ਸਿਆਲ ਦੀਆਂ ਰਾਤਾਂ ਆਇਆ ਹਨੇਰਿਆਂ ਤੋਂ ਡਰੀ ਜਾਵੇਂ ਸਿੱਧੂ ਬਲਕਾਰ ਵਾਂਗੂ ਮਾਣਾ ਸਿਆਲ ਦੀਆਂ ਰਾਤਾਂ ਹਨੇਰਿਆਂ ਤੋਂ ਡਰੀ ਜਾਵੇਂ ਹਨੇਰਿਆਂ 'ਚ ਸੁਆਣੀ ਡਰਦੀ ਆ ਛੋਟੇ ਛੋਟੇ ਬੱਚੇ ਲੈ ਕੇ ਬੈਠੀ ਆ ਜਿਹੜੀ ਉਹ ਜੀ ਅਤੇ ਉਹ ਗਾਣਾ ਵੀ ਮੈਂ ਉਹਨੂੰ ਲਿਖ ਕੇ ਦਿੱਤਾ ਇਸ ਤਰ੍ਹਾਂ ਦਾ ਜਿਹੜੇ ਇਹਦੇ ਅੰਤਰੇ ਆ ਜੀ ਉਹ ਬਹੁਤ ਸੋਹਣੇ ਅੰਤਰੇ ਆ ਪਰਿਵਾਰਕ ਜੀ ਰੋਟੀ ਲੈ ਕੇ ਆਵੇਂ ਮੇਰੇ ਹਾਂ ਪਤਾ ਨਹੀਂ ਕੀ ਕਰੇ ਤੂੰ ਪੱਤਾ ਲੈ ਕੇ ਆਵੇਂ ਟਾਲੀ ਹੋਵੇ ਘੁੱਗੀਆਂ ਦੀ ਘੂਹ ਹੋਵੇ ਕਰਕੇ ਖੂਹ ਦੇ ਉੱਤੇ ਉਹ ਆਉਂਦੀ ਆ ਹੱਟ ਦੇ ਉੱਤੇ ਤੂੰ ਰੋਟੀ ਲੈ ਕੇ ਆਵੇਂ ਅਤੇ ਮੇਰੀ ਜੇ ਤੂੰ ਰੋਟੀ ਲੈ ਕੇ ਆਵੇਂ ਅਤੇ ਘੁੱਗੀਆਂ ਘੂੰ ਘੂੰ ਕਰਨ ਦਿਓ ਤੂੰ ਤੋੜ ਤੋੜ ਮੇਰੇ ਮੂੰਹ 'ਚ ਬੁਰਖੀਆਂ ਪਾਵੇਂ ਮੈਂ ਘਰ ਦਾ ਪ੍ਰੇਮ ਦਿਖਾਉਣਾ ਜੀ ਮੈਂ ਭੱਜਣ ਭਜਾਉਣ ਵਾਲੇ ਰਿਸ਼ਤੇ ਕਦੇ ਲਿਖਦਾ ਨਹੀਂ ਜੀ ਸਾਨੂੰ ਲੋਕ ਕਰਦੇ ਹੁੰਦੇ ਫਾਲੋ ਬਿਲਕੁਲ ਜਦੋਂ ਸਾਡੇ ਗਾਣਿਆਂ ਤੋਂ ਫਾਲੋ ਕਰਦੇ ਹੋ ਨਾ ਬੱਚੇ ਸੁਣਨਗੇ ਜੀ ਤਾਂ ਉਹਨਾਂ 'ਤੇ ਅਸਰ ਪੈਂਦਾ ਜੀ ਮੈਂ ਗੁਰੇਜ਼ ਕਰਦਾ ਇਹਨਾਂ ਗੱਲਾਂ ਲਿਖਣ ਤੋਂ ਖੜਕਾ ਦੜਕਾ ਨਹੀਂ ਕਰਾਉਂਦੇ ਗੀਤ ਨਾ ਉਹ ਦੇਖੋ ਗੱਲ ਨਸ਼ੇ ਦੀ ਗੱਲ ਕੋਈ ਬੱਚਾ ਇਸ ਗਾਣੇ ਨੂੰ ਸੁਣ ਕੇ ਭੱਜ ਜੇ ਤਾਂ ਉਹਦੇ ਦੋਸ਼ੀ ਹਾਂ ਅਸੀਂ ਫਿਰ ਵਿਕਦੇ ਘੱਟ ਨਹੀਂ ਜੇ ਖੜਕਾ ਦੜਕਾ ਕਰਾ ਦਿਓ ਦੋ ਗੱਲਾਂ ਨਸ਼ੇ ਦੀਆਂ ਕਰ ਦਿਓ ਦੋ ਚਾਰ ਬ੍ਰਾਂਡਡ ਕਾਰਾਂ ਕੱਪੜੇ ਪਾਰਟੀਆਂ ਜੀਨਾਂ ਬੱਲੇ ਬੱਲੇ ਨਾ ਹੋ ਜੇ ਗੱਲ ਸੁਣੋ ਮੈਂ ਆਪ ਰੋਲ ਖੋਲ ਕੇ ਪਲਿਆ ਹੋਇਆ ਜੀ ਤੇ ਜਿਹਨਾਂ ਨੂੰ ਮੇਰੇ ਗਾਣਿਆਂ ਨੇ ਰੋਲ ਤਾਂ ਉਹਨਾਂ ਦੀ ਜ਼ਿੰਦਗੀ ਕਿਹੋ ਜੀ ਹੋ ਕਿਆ ਬਾਤ ਕਿਆ ਬਾਤ ਮੈਂ ਇਹ ਜਿਹਾ ਪਾਪ ਕਾਹਦੀ ਖਾਤਰ ਸਿਰ ਤੇ ਲੈ ਕੇ ਜਾਵਾਂ ਸੋਚ ਨੂੰ ਸਲਾਮ ਜੀ ਇਹ ਗੱਲਾਂ ਜੀ ਕੋਸ਼ਿਸ਼ ਕਰੋ ਕਿ ਜਿਹੜਾ ਅਸੀਂ ਪਰੋਸਦੇ ਹਾਂ ਉਹਦੇ 'ਚ ਕੋਈ ਚਾਹੇ ਪ੍ਰੇਮ ਪਰੋਸਦੇ ਹਾਂ ਅਸੀਂ ਜੀ ਉਹਦੇ 'ਚ ਮੈਸੇਜ ਵਫਾਦਾਰੀ ਦਾ ਹੋਣਾ ਚਾਹੀਦਾ ਜੀ ਬੇਵਫਾਈ ਕਿਸੇ ਨੂੰ ਪਸੰਦ ਨਹੀਂ ਗੀਤ ਉੜਦੇ ਕਿੱਥੋਂ ਆ ਗੀਤ ਕਿੱਥੋਂ ਉੜਦੇ ਆ ਕਿੰਨੇ ਵਕਤ ਦੇ ਵਿੱਚ ਲਿਖ ਦਿੰਦੇ ਹੋ ਵਕਤ ਨਹੀਂ ਲੱਗਦਾ ਗਾਣਾ ਲਿਖਣ 'ਤੇ ਜੀ ਉੜਨ 'ਤੇ ਲੱਗਦਾ ਉੜਦਾ ਉਦੋਂ ਜਦੋਂ ਹਾਲਾਤ ਵੇਖਦੇ ਸਰੋਤ ਕੀ ਹੈ ਗੀਤ ਆਉਣ ਦਾ ਸਰੋਤ ਕੀ ਹੈ ਕਿੱਥੋਂ ਉੱਤਰ ਜਾਂਦਾ ਹੈ ਆਪੇ ਹੀ ਆਉਣਾ ਜਦੋਂ ਮੈਂ ਕਿਸੇ ਕੁਛ ਦੇਖਦਾ ਮੈਂ ਸੁਣਿਆ ਕਿ ਕਾਫੀ ਔਰਤਾਂ ਨੂੰ ਨਹਾਰ ਦਿੰਦੇ ਹੋ ਨਹਾਰਨ ਤੋਂ ਬਾਅਦ ਪੇਪਰ 'ਤੇ ਤਾਰ ਦਿੰਦੇ ਹੋ ਹਾਂ ਜਦੋਂ ਮੈਂ ਦੇਖਦਾ ਹਾਲਾਤ ਇਹ ਅੱਖ ਨੂੰ ਕਿਵੇਂ ਵੇਖੀਏ ਉਹ ਜਾਣਦਾ ਕਿਹੜੀ ਸੋਚਣਾ ਨਹਾਰ ਦਿੰਦੇ ਪਤਾ ਨਹੀਂ ਕਿੱਥੋਂ ਆਉਂਦੀ ਹੈ ਪੇਸ਼ੇ ਵਜੋਂ ਮੈਂ ਡਰਾਈਵਰ ਸੀ ਥਰਮਲ 'ਚ ਜੀ ਡਰਾਈਵਰਾਂ ਦੀ ਤਾਂ ਬੋਲੀ ਵੀ ਚੰਗੀ ਨਹੀਂ ਹੁੰਦੀ ਬਿਲਕੁਲ ਬਿਲਕੁਲ ਜਰਦੇ ਖਾਣੇ ਸਿਰਗਟਾਂ ਪੀਣੀਆਂ ਲਟਰਮ ਕਰਨਾ ਪਟਰਮ ਕਰਨਾ ਕਿਉਂਕਿ ਫੀਮਾਂ ਖਾਣੀਆਂ ਹੋਰ ਖਾਣੀ ਕਿਉਂਕਿ ਲੰਬੀਆਂ ਲੌਂਗ ਡਰਾਈਵ ਕਰਦੇ ਆ ਸਰੀਰ ਇਜਾਜ਼ਤ ਨਹੀਂ ਦਿੰਦੇ ਹੁੰਦੇ ਕੋਈ ਗੀਤ ਔੜਨ ਦੀ ਘਟਨਾ ਕਿਸੇ ਚਿਹਰੇ ਨੂੰ ਵੇਖ ਕੇ ਉਤਰਿਆ ਹੋਵੇ ਬੜੇ ਸਾਰੇ ਚਿਹਰਿਆਂ ਨੂੰ ਦੇਖ ਕੇ ਉਤਰੇ ਕੋਈ ਗੁਣਗੁਣਾ ਦਿਓ ਕਿਹੜਾ ਗੁਣਗੁਣਾਵਾ ਮੈਨੂੰ ਯਾਦ ਨਹੀਂ ਆਉਂਦਾ ਕੋਈ ਰੰਗਾਂ 'ਚ ਡੁਬੋ ਲੈ ਮੈਨੂੰ ਬੈਠੀ ਹਾਂ ਮੇਰੇ ਰੰਗ ਵੇ ਜੀ ਕੋਇਲ ਨਾਲੋਂ ਕਾਲਾ ਹੋ ਗਿਆ ਬਿਰਹਾ 'ਚ ਰੰਗ ਵੇ ਮੇਰਾ ਦੁਨੀਆਂ 'ਚ ਤੂੰ ਦਾਵੇਦਾਰ ਚਾਹੀਦਾ ਮੈਨੂੰ ਤੂੰ ਚਾਹੀਦਾ ਵੇ ਤੇਰਾ ਪਿਆਰ ਚਾਹੀਦਾ ਬਿਰਹਾ 'ਚ ਤੜਫਦੀ ਔਰਤਾਂ ਨੂੰ ਜਦੋਂ ਮੈਂ ਦੇਖਦਾ ਪਰਦੇਸੀ ਹੋ ਜਾਂਦੇ ਆ ਪਤੀ ਉਹਨਾਂ ਦੀ ਜ਼ਿੰਦਗੀ ਦਾ ਬਸਰ ਇਕੱਲੇ ਪੈਸੇ ਭੇਜਣ ਨਾਲ ਡਾਲਰ ਭੇਜਣ ਨਾਲ ਪਰਿਵਾਰ ਨਹੀਂ ਠੀਕ ਚੱਲਦਾ ਪਰਿਵਾਰ ਮੁਹੱਬਤ ਵੀ ਭਾਲਦਾ ਪਤਨੀਆਂ ਨੂੰ ਮੁਹੱਬਤਾਂ ਦੀ ਲੋੜ ਹੁੰਦੀ ਹੈ ਬੱਚਿਆਂ ਨੂੰ ਮੁਹੱਬਤਾਂ ਦੀ ਲੋੜ ਹੁੰਦੀ ਹੈ
सारे प्यारां दी लोड़ हुंदी है। पैसे ना उहदे च मैं ये दर्शाउण दा यतन कीता कि बिरहा ऐसी चीज़ है। बिरहा तां शिव बहुत लिख गया, बिरहा नूं बिल्कुल काला हो जांदा रंग। जदों काला होण दा मतलब ये नहीं कि कोई पालिश कर दिंदा उहनां दे रंग काला कर दिंदा, काला रंग इस करके हो जांदा बिरहा बहुत माड़ी चीज़ है। सुस्ती आ जाणी जिंदगी च, खुशी रहणी ना जी, पतझड़ वर्गा माहौल हो जाणा। वह फिर मैं लिखता रहना, कई लोगों से लिख दिना, कई खंड का खेडना गाने की गल सुना। सतविंदर बिट्टी का फोन आ गया मैनू जी, उस तो पहला दूरदर्शन जलंधर तो किसी ने मेरा नाम दसता, उन्होंने मेरा नंबर देता। वो कहती मैं कैसेट करनी है कोई नवी जी, एक्सीडेंट तो बाद उन्होंने गाने करने से जी, तो कोई राइटर का नाँ दसो, कोई मेरा फैन होना जां मेरा शुभचिंतक होना जी। उत्थे बैठा सी, वो कहिंदे इक गीतकार है कृपाल माणा जी, तुसीं उह तों गाणा लिखाओ टाइटल, ते तुहाडा गाणा मैडम बहुत चल जूगा जी। वो कहिंदी कोई कॉन्टैक्ट नंबर, वो कहिंदा आ सी उहदा कॉन्टैक्ट नंबर, मैं फोन भी कर दिंदा जी। उन्होंने मैनू कहा भी माणा जी कित्थे हो, मैं घरे ही सी, दसो जी। कहिंदे सतविंदर बिट्टी थे तो गाणा लेना चाहुंदे आ जी। मैं वैसे ही कहिंदा सोहणी कुड़ी है, उह सियाणी कुड़ी है, मैं उहदा फैन है वैसे जी। वो एक बार मैनू मिली भी सी, इत्थे बल्लू आणे प्रोग्राम सीगा उहदा कोई, तो मैं कहा सतविंदर बिट्टी जी मेरा, अच्छा बहुत खुशी की गल है। तो चलो थोड़ी देर बाद उन्हों का फोन आ गया जी, कहिंदे माणा जी बोलते हो, जिवें बोलते हैं जी। मैं क्या हाँ जी, कहिंदे भाजी गीत चाहिए मैनू, मैं रिकॉर्डिंग कर रही हाँ, मैं 8 गीत करी बैठी हाँ जी, मैं कोई टाइटल नहीं लग रहा इन्हां च जी, तो कोई टाइटल बनता हो जी। मैं क्या जी नचण टप्पण वाला टाइटल हो, उदास गीत लिखा जी। कहिंदे जी नचण टप्पण वाला हो जाए तो बहुत ही बेहतर है जी। मैं क्या चलो, कहिंदी कदों कर दोगे, दो दिन कर दोगे जी। मैं क्या हाँ हाँ, तुम मैनू एक तो मैसेज कर दो, भेजना कि एड्रैस से जी। मैं जो तो मैं लिख लिया, मैं उदी तुहानू दस दूँ बिल्कुल। चलो जी जेडे बंदे ते फैन हो तुसी बिल्कुल, उदे वास्ते तो महाराज मेरे च तो वाइब्रेशन आ गई बॉडी च के जी, देर केड़ी गल दी है जी। कोई मैं जी जस्ट बाहर निकलिया, मेरे अंदरों बाहर निकलिया, एक लड़की तुरी आवे जी, वो नूह सी साडे मोहल्ले दी जी, नवी आके रहने लगी सी जी, बहुत खूबसूरत जी। मैं वो गुड़िया नूं सति श्री अकाल बुलाई, मेरे लिए सारिया गुड़िया ही होंगे, वैसे तो 36-37 साल की सी जी। तो मैं क्या तुसी कित्थे रहने हो जी, उही मेरे गीत का मुकड़ा बनी। कहिंदे जी दसो, मैं कहिंदी नहीं वैसे ही पूछा, कहिंदी तुसी कित्थे रहने हो मैनू, कहिंदी मैं क्या आ घर मेरा ही है, मैं तो बाहर ही खड़ा सी जी, आ जाओ चाह पीने, कहिंदे कदे फिर आ जाएंगे। मैं कहा तुसी कित्थे रहने लग गए जी, कहिंदे ओह फलाणे थां साडी कोठी आ जी। मैं कहा अच्छा अच्छा, मैं पहला कित्थे रहिंदे सी, कहिंदे असीं उधर रहिंदे। ओके मैं क्या, मैं थोड़ा ना की हो, कहिंदे फलाणा मेरा नाम। चलो जी बहुत खूबसूरत सी ओह जी। मैं वापस उहदी अंदर आ गया जी, चाह पुछ के लड़की नूं, कहिंदी मैं फिर पीऊं। मैं अंदर आ गया जी, पेन मेरी जेब ते हुंदा, चक्या आपां आ जाओ सखी सुण लो गल नहीं, कर दिओ इस मसले का हल नहीं, 6 फुट लंबा सोहना गभरू जान मेरी कढ लैंदा, खंड का खेडना कहिंदा नहीं मैनू खंड का खेडना जी। मैनू कहता तुसी बहुत सोहणे हो, मैं तां तुहानूं रोक के खड़ाया, मैं कोई माड़ी मनशा वाला बंदा नहीं, मैं राइटर हां, गीत लिखदा सोहणे लोकां ते जी। ते कहिंदी मेरे ते वी हुण तुसी गाणा लिख दोगे, मैं क्या हाँ परमात्मा ने चाहिया जरूर। वो कर्मां वाले लोग हुंदे आ जिन्हां दा शायर लोग इतिहास लिख जांदे आ बिल्कुल, मैं इस गल नूं लक्की समझदा हुंदा। हो सकदा मैं अगे दूर तक जांदा, मैनूं कोई चेहरा ना मिलदा ते मैं निराशा वापस आ जांदा कि नहीं नहीं अज गाणा नहीं लिखिया जा सकदा। ते विदन मैनूं लगदा 15 मिनट मैं दूजी बार फाइनल करके गाणा बिट्टी जी नूं भेजता। मैं क्या बिट्टी जी आ सुनियो गाणा, कहिंदी भेजो भेजो, मैं उन्हां नूं उहदी भेजिया। उहदे बाद कोरियर कर कीता मैं उन्हां नूं, कोठी नंबर 1000 घूमण कलोनी कलोनी जी सरहंद रोड पटियाला जी, उदो उत्थे रहिंदे सी, फिर उन्हां दी मैरिज हो गई सी। ते फिर उह मेरा धन्नवाद करन आए जी घरे जी, उन्हां नूं लग्गिया सी माणा कोई छोटा जिहा मुंडा है। कहिंदी माणा जी तुसीं हो, कहिंदी फिर उह इत्थे बैठे सी इत्थे इसी जगह ते जी जिथे तुसीं विराजमान हो अज, ते उन्हां दे ब्रदर सी दोनों नाल, उन्हां दा हसबैंड सी नाल जी। उह सारे कहिंदे वी माणा तुहाडे
रूप कमल उहदे च इक नाम आउंदा जी, उह कहिंदे वी मिलाओ उहनूं। मैं क्या रूप कमल तो नहीं, साड़ी छोटी रूप कमल नूं मिला दिंदा। फिर मेरी डॉक्टर ने उन्होंने वेलकम किया। फिर वह गाने इदा बनते हैं जी, कासा फड़ के दरां च खैर मांगदी। हाँ जी, ये भी कटना कासे विच दर रख दे जी जी, बड़ा हिट गीत होया। बहुत इहदे पिछे एक वड्डी घटना भी है। हाँ जी, वह भी सांझी जरूर करियो। मैं जी CBSE स्कूलों की बिच ना थर्मल प्लांट के बच्चे लेके जाया कर रहा जी, क्योंकि मैं थर्मल प्लांट के ड्राइवर से जी। वो बस लेके जाता तो कुछ होर कुड़ियां चढ़ जांदियां कॉलेज दी जी। हुण कुड़ियां भी तो स्कूलों से भी गई हैं। बिल्कुल बिल्कुल, वो वड्डियां हो गई तो कॉलेज से आ गई। मैं उन्होंने बस चो नहीं रोक सकता जी, तो साढ़े दूजे तो रोक रख देंगे। मैं किसी बच्चे रोकता नहीं सी जी, वो सारे जानते सी। कोई मैं सर कहता सी, कोई अंकल कहता सी जी। वो कहती सर अज मेरे ते गाना लिख दो, रोज ही जाती सी मेरे ना। तो उदास जी सी वो, मैं क्या की हो गया, कभी मेरे ते गाना लिख दी। मैं क्या तेरे वालों लिखा कि मेरे वालों, कहीं आया नहीं मैं पता, गाना लिख दो जी। वो मैं क्या ठीक है, मेरे को कागज़ है नहीं गा, लाग बुक चो तो कागज़ नहीं पाड़िया जा, नहीं पाड़िया जा सकता जी। तो कहीं पेन भी देव, फिर मजाक च कहीं कहीं पेन का है उन्हें जी रफ रजिस्टर चो वर्का पाड़ के देता। तो वो सी तो मेरे अर्गी बेचारी जी, तो मैं वो गाना लिखना सी बेचारी की सिफारिश से जी। मैं क्या दास लगती है, कहती हाँ। चलो उतर गए बच्चे नाल, एक होर लड़की सी, चले गए बेचारे जी। वो तुरी जा रही सी, मैं लिखता मैनू अपनी बनाउण दे काले, मेरी अख नूं लखां दी कहण वाले आदि अखा बहुत सोहनिया सी जी। मैं अखा ते लिख दिया जी, कोई नहीं लिख दो वे कौन तारू मुले अख दे, कासा फड़ के दरां चो खैर मंगदी, तू कासे विच दिल रख दे। मेहणे मारने कदे नहीं सीगे सोचे, वे पै ना जाण मेहणे मारने, जिहड़े आलणिआं च पंछीआं नाल खेडिआ वह कितों सिख गया उजाड़ने। वाह, नित रंगा विच डुबे रहण वालिआ, वे औखे असी दिन कटदे, कासा फड़ के दरां चो खैर मंगदी, तू कासे विच दिल रख दे। वे मैं मच्छियां नूं पापा ने तो गोलियां, अल्लाह तो दुआवां मंगदी, अद्धी रात नूं रवाउण मैनू चूड़ियां, पैरां चों पंजेब डंगदी। मैनू अपनी बना लै मेरे माणिआ, वे गिल कलां लोक हसदे, कासा फड़ के दरां चों खैर मंगदी। फिर अमरदीप गिल साहब ते ਰਜਿੰਦਰ ਬਾਂਸਲ ਪ੍ਰੀਆ ਰਿਕਾਰਡਿੰਗ ਕੰਪਨੀ ਵਾਲੇ ਮੈਂ ਇੱਥੋਂ ਲੈ ਗਏ ਸੀਗੇ ਜੀ। ਫਿਰ ਉਹ ਰਾਣੀ ਰਣਦੀਪ ਤੋਂ ਗਾਣਾ ਗਵਾਇਆ ਜੀ, ਬਹੁਤ ਮਕਬੂਲ ਹੋਇਆ। ਬਿਲਕੁਲ, ਫਿਰ ਜਦੋਂ ਮੈਨੂੰ 5 ਸੀਡੀ ਅਤੇ ਕੈਸਟਾਂ ਦੇ ਕੇ ਗਏ ਜੀ, ਫਿਰ ਮੈਂ ਉਹ ਲੜਕੀ ਨੂੰ ਦੇਣ ਗਿਆ। ਉਦੋਂ ਬਾਅਦ ਕਿਉਂਕਿ ਉਦੋਂ ਬਾਅਦ ਉਹ ਦੁਬਾਰੇ ਮੇਰੀ ਬੱਸ 'ਚ ਨਹੀਂ ਆਈ ਜੀ, ਉਸ ਦਿਨ ਤੋਂ ਬਾਅਦ ਜੀ। ਅਤੇ ਫਿਰ ਮੈਂ ਜਦੋਂ ਉੱਥੇ ਪਹੁੰਚਿਆ ਦੇਣ ਵਾਸਤੇ ਜੀ, ਪਹਿਲਾਂ ਉਹ ਜਿਹੜੀ ਨਾਲ ਦੀ ਸਹੇਲੀ ਸੀ ਉਹਦਾ ਘਰ ਆ ਗਿਆ ਜੀ, ਕੁਆਟਰਾਂ 'ਚ ਰਹਿੰਦੀ ਸੀ ਜੀ। ਉਹ ਭੱਜ ਕੇ ਆ ਗਈ ਸਰ ਸਰ ਕਰਕੇ, ਕਹਿੰਦੀ ਸਰ ਕਿੱਧਰ ਫਿਰਦੇ ਹੋ। ਮੈਂ ਆਖਿਆ ਉਹ ਗਾਣਾ ਨਹੀਂ ਸੀ ਸਾਲ ਕੁ ਪਹਿਲਾਂ ਲਿਖਵਾਇਆ ਅਤੇ ਉਹ ਰਿਕਾਰਡ ਹੋ ਗਿਆ ਦੇਣਾ ਜੀ। ਉਹ ਕਹਿੰਦੀ ਮੈਨੂੰ, ਮੈਂ ਕਿਹਾ ਹਾਂ ਤੂੰ ਵੀ ਲੈਣੀ, 5 ਕੈਸਟਾਂ ਨੇ, 5 ਸੀਡੀਆਂ ਨੇ, ਇੱਕ ਮਠਿਆਈ ਵਾਲਾ ਡੱਬਾ ਸੀ ਜੀ ਮੇਰੇ ਕੋਲ ਗਾਜਰ ਪਾਕ ਦਾ ਜੀ। ਅਤੇ ਉਹ ਕਹਿੰਦੀ, ਮੈਂ ਕਿਹਾ ਉਹ ਕਿੱਥੇ ਆ, ਕਹਿੰਦੀ ਤੁਹਾਨੂੰ ਨਹੀਂ ਪਤਾ। ਮੈਂ ਆਖਿਆ ਨਾ, ਕਹਿੰਦੇ ਉਹਦੀ ਤਾਂ ਡੈਥ ਹੋ ਗਈ ਸੀ 3 ਦਿਨ ਬਾਅਦ ਜੀ, ਜਿੱਦੇ ਤੁਹਾਨੂੰ ਗਾਣਾ ਲਿਖਣ ਨੂੰ ਕਿਹਾ ਨੇ। ਫਿਰ ਕੋਈ ਖੁਸ਼ੀ ਤਾਂ ਰਹੀ ਨਾ ਗਾਣੇ ਦੀ। ਬਿਲਕੁਲ, ਫਿਰ ਮੈਂ ਸੋਚਿਆ, ਮੈਂ ਕਿਹਾ ਜਾਂਦੀ ਜਾਂਦੀ ਆਪਦਾ ਇਤਿਹਾਸ ਲਿਖਾ ਗਈ। ਬਿਲਕੁਲ ਜੀ, ਉਹਦਾ ਫੇਅਰ ਵਗੈਰਾ ਹੋਣਾ ਕਿਤੇ ਜੀ, ਕਾਮਯਾਬੀ ਨਹੀਂ ਮਿਲੀ ਹੋਣੀ ਇੱਥੇ, ਜ਼ਿੰਦਗੀ ਨੂੰ ਅਲਵਿਦਾ ਹੋ ਜਾਂਦੀ ਹੈ, ਇੱਦਾਂ ਹੋ ਜਾਂਦੀ ਹੈ। ਮੇਰੇ ਦੁਕਾਨਤਾਂ ਨਾਲ ਜੁੜੇ ਹੋਏ ਗਾਣੇ ਹੁੰਦੇ ਆ ਜੀ, ਨੱਚਣ ਟੱਪਣ ਵਾਲੇ ਗਾਣੇ ਥੋੜ੍ਹੇ ਲਿਖਦਾ ਮੈਂ। ਹੁਣ ਜਦੋਂ ਚਿਹਰਾ ਪੜ੍ਹ ਕੇ ਲਿਖਦੇ ਹੋ, ਚਿਹਰਾ ਪੜ੍ਹਿਆ ਪੀੜ ਜਾਣ ਕੇ, ਪੀੜ ਜਾਣ ਲਈ, ਰੂਹ ਦੀ ਪੀੜ ਜਾਣ ਲਈ, ਕਦੇ ਫਿਰ ਉਹਦੀ ਥਾਂ 'ਤੇ ਖੜ ਕੇ ਸੋਚਦਾ ਜੀ, ਕਦੇ ਮੈਂ ਇਹ ਹੋਵਾਂ ਤਾਂ ਜੀ ਜੀ ਬਿਲਕੁਲ, ਕਦੇ ਸ਼ੱਕ ਦੇ ਘੇਰੇ 'ਚ ਨਹੀਂ ਆਏ, ਕਿਸੇ ਨੇ ਰੋਕ ਕੇ ਨਹੀਂ ਕਿਹਾ ਵੀ ਤੁਸੀਂ ਕੌਣ ਹੁੰਦੇ ਹੋ ਐਂ ਕਰਕੇ ਗਾਣਾ ਲਿਖਣ ਵਾਲੇ, ਤੁਸੀਂ ਕੌਣ ਹੁੰਦੇ ਹੋ? ਸ਼ੱਕ ਨਹੀਂ, ਸ਼ੱਕ ਤਾਂ ਜਦੋਂ ਪ੍ਰਚਾਰ ਕਰਦੇ ਹਾਂ ਅਸੀਂ ਉਦੋਂ ਜੀ, ਜਦੋਂ ਅਸੀਂ ਕਿਸੇ ਬੱਚੇ ਦਾ ਪ੍ਰਚਾਰ ਕਰਾਂਗੇ, ਤੁਸੀਂ ਬੰਦ ਅੱਖਾਂ ਨਾਲ ਖੁੱਲ੍ਹੀਆਂ ਅੱਖਾਂ ਨਾਲ ਕਿਸੇ ਬਾਰੇ ਕੀ ਸੋਚੀ ਜਾਂਦੇ ਹੋ, ਕਿਸੇ ਨੂੰ ਕੀ ਪਤਾ? ਬਿਲਕੁਲ, ਜਦੋਂ ਤੁਸੀਂ ਇਜ਼ਹਾਰ ਕਰਦੇ ਹੋ ਇਹ ਜੇ, ਜਾਂ ਤੁਹਾਡੇ ਮਨ 'ਚ ਕੋਈ ਇਸ ਤਰ੍ਹਾਂ ਦੀ ਘਟੀਆਪਣ ਆਉਂਦਾ, ਕਿਸੇ ਨੂੰ ਤੱਕਣਾ ਭੈੜੀ ਨਜ਼ਰ ਨਾਲ, ਉਹ ਗੱਲਾਂ 'ਤੇ ਫਿਰ ਤੁਸੀਂ ਸ਼ਿਕਾਰ ਹੁੰਦੇ ਹੋ ਇਹਨਾਂ ਗੱਲਾਂ ਦਾ। ਮੈਂ ਤਾਂ ਕੋਈ ਸੋਚਦਾ ਹੀ ਨਹੀਂ, ਮੈਂ ਤਾਂ ਕੋਈ ਹੋਵੇ ਸਾਡੇ ਮੇਰੇ ਵਿਹੜੀ 'ਤੇ ਗਾਣੇ ਲਿਖ ਲੈਂਦਾ,
ਸਾਰਿਆਂ ਤੇ ਲਿਖ ਲੈਂਦੇ ਮੈਂ ਸਾਡਿਆਂ ਤੇ ਮੈਂਬਰਾਂ ਤੇ ਲੇਕਿਨ ਇੱਦਾਂ ਥੋੜ੍ਹਾ ਕਿ ਜੇ ਕੋਈ ਤੁਸੀਂ ਗਾਣੇ ਗੀਤਕਾਰ ਹੁੰਦਾ ਇੱਕ ਨਿਰਮਲ ਬੰਦਾ ਹੁੰਦਾ ਮੈਨੂੰ ਨਹੀਂ ਪਤਾ ਸਾਰੇ ਹੁੰਦੇ ਆ ਕਿ ਨਾ ਮੈਂ ਆਪਣੀ ਨੇਚਰ ਦੱਸਦਾ ਕਿ ਨਿਰਮਲ ਹੁੰਦਾ ਇਹ ਜੇ ਉਹਦੇ ਮਨ 'ਚ ਆਉਂਦਾ ਲਿਖ ਦਿੰਦਾ ਜੇ ਜੀ ਉਹਦੀ ਸੋਚ ਆ ਉਹ ਲਿਖ ਦਿੰਦਾ ਜਿਵੇਂ ਇਹੋ ਜਿਹੇ ਲਿਖਣ ਵਾਲਾ ਹੋਵਾਂ ਲੱਚਰਪਣਾ ਬਹੁਤ ਆਵੇ ਜੀ ਜੇ ਮੈਂ ਲੋਅ ਲੈਵਲ ਦਾ ਦੀਆਂ ਗੱਲਾਂ ਕਰਨ ਵਾਲਾ ਹੋਵਾਂ ਲੜਕੀਆਂ ਦਾ ਮਿਸਯੂਜ ਕਰਨ ਵਾਲਾ ਹੋਵਾਂ ਜੀ ਬਲਫ ਕਰਨ ਵਾਲਾ ਹੋਵਾਂ ਜੀ ਫਿਰ ਮੈਂ ਇਸ ਤਰ੍ਹਾਂ ਦੀ ਸ਼ੈਲੀ ਨਹੀਂ ਲਿਖ ਸਕੂੰਗਾ ਕਦੇ ਵੀ ਜੀ ਨਾ ਹੀ ਉਹ ਲਿਖ ਸਕਦੇ ਹੁੰਦੇ ਆ ਮੈਂ ਪਰਿਵਾਰਾਂ 'ਚ ਰਹਿਣ ਵਾਲਾ ਬੱਚਿਆਂ 'ਚ ਰਹਿਣ ਵਾਲਾ ਹੁਣ ਤੀਕਰ ਨਾਮੀ ਬੰਦਿਆਂ ਨੇ ਜਿਨ੍ਹਾਂ ਨੇ ਗਾਇਆ ਜਿੰਨੀ ਕੁ ਸੂਚੀ ਤੁਹਾਡੇ ਚੇਤਿਆਂ 'ਚ ਹੈਗੀ ਹੈ ਉਹ ਸਾਂਝੀ ਜ਼ਰੂਰ ਕਰਿਓ ਵੀ ਕਿਹਨੇ ਕਿਹਨੇ ਹੁਣ ਤੀਕਰ ਤੁਹਾਨੂੰ ਗਾਇਆ ਬਹੁਤ ਨੇ ਜੀ ਇੱਕ ਬਲਕਾਰ ਸਿੱਧੂ ਜੀ ਨੇ ਮੇਰੇ ਬਹੁਤ ਗਾਣੇ ਗਾਏ ਜੀ ਦੁੱਖ ਤੇ ਗੱਲ ਇਹੀ ਹੈ ਮੇਰੇ ਸਾਰੇ ਸਿੰਗਰਾਂ 'ਚੋਂ ਮੇਰੇ ਲਈ ਨਲਾਇਕ ਬਲਕਾਰ ਸਿੱਧੂ ਨਿਕਲਿਆ ਜੀ ਬਲਬੀਰ ਚੋਟੀਆਂ ਨੇ ਮੇਰੇ ਗਾਣੇ ਗਾਏ ਗੁਰਮਿੰਦਰ ਸਿੱਧੂ ਨੇ ਗਾਏ ਸੁਖਵਿੰਦਰ ਸੋਨੂ ਨੇ ਗਾਏ ਜੀ ਮੇਜਰ ਖਾਨਾ ਮੁੰਡਾ ਬਠਿੰਡੇ ਦਾ ਉਹਨੇ ਗਾਏ ਰੌਕੀ ਸਿੰਘ ਨੇ ਗਾਏ ਸਤਵਿੰਦਰ ਬਿੱਟੀ ਨੇ ਗਾਏ ਰਾਣੀ ਰਣਦੀਪ ਨੇ ਗਾਏ ਗਿੱਲ ਹਰਦੀਪ ਸੁਮਨ ਭੱਟੀ ਨੇ ਗਾਏ ਗਿੱਲ ਹਰਦੀਪ ਨੇ ਗਾਏ ਭੁੱਲ ਜਾਣਾ ਜੀ ਬਹੁਤੇ ਨਾ ਜੀ ਅਤੇ ਜੱਜ ਮੁੰਡਾ ਹੁੰਦਾ ਸੀਗਾ ਬਾਗੇ ਪੁਰਾਣੇ ਦਾ ਉਹਨੇ ਗਾਏ ਅਲੀ ਬ੍ਰਦਰਸ ਨੇ ਗਾਏ ਜੀ ਬਾਕਰ ਪੋਨੇ ਨੇ ਗਾਏ ਜਿਹਦਾ ਨਾਮ ਮੈਂ ਲਵਜੀਤ ਰੱਖਿਆ ਸੀ ਜੀ ਲਵਜੀਤ ਹਾਂ ਅਤੇ ਬਹੁਤ ਨੇ ਜੀ ਬਹੁਤ ਹੀ ਨੇ ਜੀ ਹਰਵਿੰਦਰ ਬਾਜਵੇ ਨੇ ਗਾਏ ਮਿੱਟੀ ਗਾਣਾ ਮੇਰਾ ਇੱਕ ਬਹੁਤ ਵੱਡਾ ਜੀ ਉਹ ਗਾਣਾ ਗਵਾਉਣਾ ਸੀ ਮੈਂ ਬਹੁਤ ਵੱਡਾ ਗਾਣਾ ਉਹ ਵੀ ਸੱਚ ਦਾ ਭੁਲੇਖਾ ਪਾ ਕੇ ਬੜਾ ਝੂਠ ਬੋਲਿਆ ਵੀ ਝੂਠ ਵਿੱਚੋਂ ਸੱਚ ਦੀ ਕਹਾਣੀ ਕਿਵੇਂ ਲਿਖੇਗਾ ਮਿੱਟੀ ਨਾਲ ਮਿੱਟੀ ਉੱਤੇ ਮਿੱਟੀ ਤਾਂ ਤੂੰ ਲਿਖ ਦਿੰਦਾ ਪਾਣੀ ਉੱਤੇ ਪਾਣੀ ਨਾਲ ਪਾਣੀ ਕਿਵੇਂ ਲਿਖੇਗਾ ਵਾਹ ਗਿੱਲ ਕਲਾ ਮਾਣਿਆ ਕੱਲਾ ਤੈਨੂੰ ਛੱਡ ਕੇ ਵੀ ਇਕੱਲੀ ਕਿਵੇਂ ਕਰੂੰਗੀ ਗੁਜ਼ਾਰਾ ਮੈਂ ਸ਼ਹਿਰ ਵੇ ਬਠਿੰਡੇ ਦੇ ਉੱਤਰ ਵਿੱਚ ਬੈਠ ਗਈਆਂ ਪੈਰਾਂ ਉੱਤੇ ਮਾਰ ਕੇ ਕਹਾੜਾ ਮੈਂ ਸਕਿਆਂ ਨੇ ਸਖੀ ਤੇਰੀ ਪਿੰਜਰੇ 'ਚ ਕੈਦ ਕੀਤੀ ਪਿੰਜਰੇ ਦੀ ਗੁਪਤ ਕਹਾਣੀ ਕਿਵੇਂ ਲਿਖੇਗਾ ਮਿੱਟੀ ਨਾਲ ਮਿੱਟੀ ਉੱਤੇ ਮਿੱਟੀ ਤਾਂ ਤੂੰ ਲਿਖ ਦਿੰਦਾ ਪਾਣੀ ਉੱਤੇ ਪਾਣੀ ਨਾਲ ਪਾਣੀ ਕਿਵੇਂ ਸਲਾਮ ਸਲਾਮ ਕਿਆ ਇੱਦਾਂ ਦੇ ਗਾਣੇ ਫਿਰ ਅਮਰ ਹੁੰਦੇ ਆ ਜੀ ਗਾਣੇ ਜੇ ਗਾਣੇ ਅਮਰ ਹੋਣਗੇ ਤਾਂ ਨਾਲ ਮੈਂ ਅਮਰ ਹੋ ਜਾਊਂਗਾ ਇੱਥੋਂ ਖੱਟ ਕੇ ਕੀ ਲੈ ਕੇ ਜਾਣਾ ਜੀ ਇੱਥੋਂ ਸਿਰਫ ਨਾਮ ਹੈ ਲੋਕ ਤੁਹਾਨੂੰ ਪਿਆਰ ਕਰਦੇ ਹੋਣ ਭੈਣਾਂ ਤੁਹਾਨੂੰ ਪਿਆਰ ਕਰਦੀਆਂ ਹੋਣ ਧੀਆਂ ਤੁਹਾਨੂੰ ਪਿਆਰ ਕਰਦੀਆਂ ਹੋਣ ਨੂੰਹਾਂ ਤੁਹਾਨੂੰ ਪਿਆਰ ਕਰਦੀਆਂ ਹੋਣ ਮਾਵਾਂ ਤੁਹਾਨੂੰ ਪਿਆਰ ਕਰਦੀਆਂ ਹੋਣ ਇਸ ਤੋਂ ਵੱਡੀ ਦੌਲਤ ਹੁੰਦੀ ਕੀ ਆ ਹੋਰ ਦੋਸਤੋ ਇੱਥੇ ਮੈਂ ਕਈ ਵੀ ਦੱਸ ਦੇਵਾਂ ਕਿ ਜ਼ਿੰਦਗੀ ਜ਼ਿੰਦਾਬਾਦ ਕਹਿਣ ਨੂੰ ਪੜ੍ਹਨ ਨੂੰ ਲਿਖਣ ਨੂੰ ਜਾਂ ਫੋਟੋਆਂ ਖਿਚਾਉਣ ਨੂੰ ਨਹੀਂ ਹੁੰਦੀ ਜਦੋਂ ਕੈਂਸਰ ਵਰਗੇ ਮਾੜੇ ਦੌਰ 'ਚੋਂ ਤੁਸੀਂ ਗੁਜ਼ਰਦੇ ਹੋ ਅਤੇ ਕੀਮੋਥਰੈਪੀ ਕਰਾਉਣ ਵੇਲੇ ਚੰਗੇ ਭਲੇ ਦੀਆਂ ਕਹਿੰਦੇ ਕਹਾਉਂਦੇ ਦੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਪਰ ਸਾਡੇ ਨਾਲ ਜਿਹੜੇ ਗੀਤਕਾਰ ਬੈਠੇ ਨੇ ਇਹ ਕਹਿੰਦੇ ਜਦੋਂ ਕੀਮੋਥਰੈਪੀ ਕਰਾਉਂਦੇ ਸੀ ਤਾਂ ਉੱਥੋਂ ਦੇ ਸਟਾਫ ਉੱਤੇ ਵੀ ਕਲਮ ਝਰੀਟ ਦਿੰਦੇ ਸੀ ਖਾਸ ਕਰਕੇ ਉਹ ਸਟਾਫ ਨਰਸਾਂ ਜਿਨ੍ਹਾਂ ਦੀ ਡਿਊਟੀ ਹੁੰਦੀ ਸੀ ਆਓ ਇਸ ਘਟਨਾ ਬਾਰੇ ਵੀ ਜਾਣਦੇ ਹਾਂ ਕਿ ਇਹ ਐਡੀ ਦਲੇਰੀ ਦੇ ਨਾਲ ਇਸ ਤਰੀਕੇ ਦੇ ਵਕਤ ਵਿੱਚ ਕਲਮ ਚੱਕੀ ਕਿਵੇਂ ਜਾਂਦੀ ਸੀ ਹੌਸਲਾ ਸੀ ਜੀ ਉਹਨਾਂ ਲੋਕਾਂ ਦਾ ਜੀ ਪਿਆਰ ਕਰਦੇ ਸੀ ਮੈਨੂੰ ਬਹੁਤ ਜੀ ਸਾਰੀਆਂ ਮੈਨੂੰ ਐਂ ਮਿਲਦੀਆਂ ਜਿਵੇਂ ਕੋਈ ਪਾਪਾ ਨੂੰ ਮਿਲਦੀਆਂ ਹੋਵੇ ਬਿਲਕੁਲ ਬਿਲਕੁਲ ਫਿਰ ਉਹਨਾਂ 'ਤੇ ਉਹ ਮੈਨੂੰ ਹਰੇਕ ਵੀ ਸਰ ਮੇਰੇ 'ਤੇ ਗਾਣਾ ਲਿਖੋ ਮੈਂ ਉਹ ਬੱਚਿਆਂ ਨੂੰ ਉਹਨਾਂ ਲਈ ਮੈਂ ਇੱਕ ਅਦਭੁਤ ਚੀਜ਼ ਸੀ ਬਿਲਕੁਲ ਜੀ ਮੈਂ ਤਾਂ ਮਰੀਜ਼ ਸੀ ਉੱਥੇ ਕਿੰਨੇ ਕੁ ਮਰੀਜ਼ ਆ ਜਿਹੜੇ ਵਿਚਾਰੇ ਆਪਦਾ ਆਪ ਸੰਭਾਲ ਪਾਉਂਦੇ ਆ ਜੀ ਮੈਨੂੰ ਡਾਕਟਰ ਸਾਹਿਬ ਸੰਜੀਵ ਬਾਂਸਲ ਸਾਹਿਬ ਜਿਨ੍ਹਾਂ ਨੇ ਫਸਟ ਟ੍ਰੀਟਮੈਂਟ ਕੀਤਾ ਉੱਥੇ ਮੁੰਡਾ ਗਗਨ ਹੈ ਉਹ ਨੇ ਵੀ ਮੇਰੀ ਬਹੁਤ ਹੈਲਪ ਕਰੀ ਜੀ ਉੱਥੋਂ ਦੇ ਬੱਚੀਆਂ ਜਿਹੜੀਆਂ ਸਟਾਫ ਭੈਣਾਂ ਨੇ ਉਹਨਾਂ ਨੇ ਵੀ ਮੇਰੀ ਬਹੁਤ ਸਪੋਰਟ ਕੀਤੀ ਉਹਨਾਂ ਦੀ ਐਨਰਜੀ ਬਹੁਤ ਦਿੱਤੀ ਉਹ ਕਹਿੰਦੇ ਤੁਸੀਂ ਚਿੰਤਾ ਨਹੀਂ ਕਰਨੀ ਜੀ ਤੁਹਾਡੇ ਕੋਲ ਤਾਂ ਰੱਬ ਨੇ ਐਡਾ ਵੱਡਾ ਗੁਣ ਦਿੱਤਾ ਗਾਣਿਆਂ 'ਚ ਹੀ ਉਲਝੇ ਰਹੋ ਤੁਸੀਂ ਸੋਚੋ ਹੀ ਨਾ ਮੈਨੂੰ ਕੈਂਸਰ ਹੈ ਜੀ ਅਤੇ ਸੱਚ ਮੁੱਚ ਉਹਨਾਂ ਬੱਚਿਆਂ ਨੇ ਮੈਨੂੰ ਤਾਂ ਦੇਵਤੇ ਲੱਗਦੇ ਆ ਉਹ ਉਹਨਾਂ ਨੇ ਮੈਨੂੰ ਸੋਚਣ ਹੀ ਨਹੀਂ ਦਿੱਤਾ ਜਾਣ ਬੁੱਝ ਕੇ ਮੈਨੂੰ ਪਤਾ ਸੀ ਇਹ ਮੇਰੀ ਉਦਾਸੀ ਚੱਕਣ ਦੀ ਖਾਤਰ ਕਹਿੰਦੀਆਂ ਜੀ ਵੀ ਅੱਜ ਦਾ ਦਿਨ ਮੈਂ ਅਲਝਾਉਣੀ ਇਹਨਾਂ ਨੂੰ ਮੇਰੇ 'ਤੇ ਗਾਣਾ ਲਿਖੋ ਕੱਲ੍ਹ ਉਹ ਬੜੀਆਂ ਪਰਮਾਤਮਾ ਉਹਨਾਂ ਨੂੰ ਤਾਂ ਹੀ ਇਸ ਇਹ ਡਿਊਟੀਆਂ ਦਿੰਦਾ ਕਿ ਉਹ ਬੜੇ ਬੜੇ ਲੋਕਾਂ ਦੀਆਂ ਜਾਨਾਂ ਬਚਾ ਸਕਣ ਮੇਰੇ ਵਰਗੇ ਉਮਰ ਦਰਾਜ਼ ਲੋਕਾਂ ਨੂੰ ਉਹਨਾਂ ਨੇ ਫੂਕਾਂ ਨਾਲ ਜਾਨ ਦਿੱਤੀ ਹੋਈ ਆ ਜਾਨ ਫੂਕੀ ਹੋਈ ਆ ਨਹੀਂ ਤਾਂ ਪ੍ਰਾਣ ਕਦੋਂ ਦੇ ਛੱਡ ਕੇ ਤੁਰ ਗਿਆ ਹੁੰਦਾ ਬਹੁਤ ਤਾਕਤ ਦਿੱਤੀ ਉਹਨਾਂ ਲੋਕਾਂ ਨੇ ਕੋਈ ਖਾਸ ਗਾਣਾ ਜਿਹੜਾ ਉਸ ਵਕਤ ਲਿਖਿਆ ਹੋਵੇ ਬਹੁਤ ਲਿਖਿਆ ਨਾ ਬੋਲਿਆ ਜਾਵੇ ਕਿਉਂਕਿ ਕ੍ਰਿਟੀਸਾਈਜ਼ ਕਰਨ ਵਾਲੇ ਮੈਨੂੰ ਮਾੜੀਆਂ ਨਜ਼ਰਾਂ ਨਾਲ ਦੇਖਣ ਵਾਲੇ ਵੀ ਇਹ ਸਾਹਮਣੇ ਬੈਠੇ ਨੇ ਦੇਖ ਰਹੇ ਨੇ ਚੈਨਲ ਤੋਂ ਅਤੇ ਜਿਹੜੇ ਚੰਗੇ ਲੋਕ ਨੇ ਚੰਗੇ ਬਹੁਤੇ ਆ ਜੀ ਮਾੜੇ ਵੀ ਇੱਕ ਦੋ ਟੱਕਰਦੇ ਹੁੰਦੇ ਆ ਮੈਨੂੰ ਕਿ ਐਂ ਕਿਉਂ ਕਰਤਾ ਉਹ ਕਿਉਂ ਕਰਤਾ
हूँ मैं मुहब्बत के गाने लिखता एक बंद ने कमेंट ही करता से मैं उन्होंने लिखा मैं क्या गल सुनो मैं कहना चूड़िया छिणकाइया गाना लिखा कहते दी बेटी ने नहीं चूड़िया छिणकाइया जी मैं क्या बेटिया चूड़िया छिणकाउंदियां नहीं होंदियां बेटिया बेटिया होंदियां जिहड़े मुल्क च तू रहना हो सकता उत्थे बेटिया चूड़िया छिणकाउंदियां होवे ते तू चूड़िया का आनंद लैंदा होवे साडे तां रवाज है धी नूं धी समझना नूं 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 समझना भैण नूं भैण समझना मां नूं मां समझना रिश्तियां दे कदर करदे असीं पंजाब मलवई लोक हैं मालवे च रहण वाले लोक हैं मैनूं नहीं पता तू किहड़े मुल्क च रहना छोटे वीर कमेंट जां इह जी मैनूं कंप्लीमेंट देण तों पहलां सोचना सी तू मैं उम्र दराज बंदा तेनू बीमार बंदा है दो साल है पता नहीं साल है पता नहीं छे महीने तेरे मुँहों फबदी ही नहीं ये गल बिल्कुल बिल्कुल है ना कर देंदे कमेंट इस करके बच्चों का जिक्र मैं बहुत घट करदा हुंदा दुनिया की दुनिया की सोच में बड़े रंग ने जी पर जो तुसी रिश्तियां दे रंग में लिखते हो कि अज कल तो माँ दी ए मोमबत्ती ए तेरा चन्न रहिंदा होरां नूं जी ये पिछे भी कहानी है कहिंदे हाँ जी ये पिछे कहानी है बठिंडे ना मेरे इलाज आके रहण लग जी हुण ओह जे तां तुसी मुंडे कुंडे सुणोगे जी तां अगला कहिंदा वी मशूका छड के चली गई होणी है वाह बिल्कुल बिल्कुल ते किसे होर कोले वग गई ओह ते ਉਹ ਹੁਣਾ ਰੋਂਦਾ ਪਾਤਰ ਜੀ ਅੱਜ ਕੱਲ੍ਹ ਤਾਂ ਨਾ ਠੁੱਡੇ ਮਾਰ ਗਰੀਬਾਂ ਨੂੰ ਨਾ ਮਿੱਟੀ ਰੋਣ ਨਸੀਬਾਂ ਨੂੰ ਤੇਰੇ ਸ਼ਹਿਰ 'ਚ ਚਰਚੇ ਹੋ ਗਏ ਨਹੀਂ ਮੋਰ ਪਏ ਜਦ ਚੋਰਾਂ ਨੂੰ ਅੱਜ ਕੱਲ੍ਹ ਤਾਂ ਮਾਂ ਦੀ ਮੋਮਬੱਤੀ ਹੈ ਤੇਰਾ ਚਾਨਣ ਰਹਿੰਦਾ ਹੋਰਾਂ ਨੂੰ ਜੀ ਮੇਰੇ ਇਲਾਜ ਦਾ ਵਾਹਵਾ ਵੱਡਾ ਪਰਿਵਾਰ ਹੈ ਸੁੱਖ ਨਾਲ ਸਾਰੇ ਹੀ ਇੱਥੇ ਆ ਗਏ ਮੇਰੇ ਫਾਦਰ ਇਲਾ ਹੈ ਨਹੀਂ ਸੀਗੇ ਜੀ ਬੀਬੀ ਜੀ ਆ ਗਏ ਸਾਡੇ ਮਾਤਾ ਜੀ ਅਤੇ ਮੇਰੇ ਬ੍ਰਦਰ ਇਲਾ ਸੀ ਜਿਹੜੇ ਮੈਂ ਉਹਨਾਂ ਦੀਆਂ ਸ਼ਾਦੀਆਂ ਵਾਦੀਆਂ ਕਰਦੀਆਂ ਜ਼ਿਆਦਾ ਜ਼ਿੰਮੇਵਾਰੀਆਂ ਵੀ ਨਹੀਂ ਚੱਕਣੀਆਂ ਚਾਹੀਦੀਆਂ ਉਹਨਾਂ ਨੇ ਵੀ ਮੈਨੂੰ ਪੀੜਾਂ ਹੀ ਦਿੱਤੀਆਂ ਉਹਨਾਂ ਨੇ ਵੀ ਮੈਨੂੰ ਗੀਤ ਲਿਖਣ ਵਾਸਤੇ ਹੀ ਪ੍ਰੇਰਿਤ ਕੀਤਾ ਅਤੇ ਉਹ ਫਿਰ ਜਦੋਂ ਰਾਤ ਨੂੰ 11 ਵਜੇ ਤੱਕ ਬੀਬੀ ਹੋਰੀਆਂ ਕੋਲ ਅਤੇ ਆਪਦੇ ਭਰਾਵਾਂ ਕੋਲ ਬੈਠੀ ਰਿਹਾ ਕਰੇ ਅਤੇ ਮੈਂ ਤਾਂ ਇੱਧਰ ਬੈਠਾ ਟੀਕੀ ਆਇਆ ਕਰਾਂ ਜੀ ਫਿਰ ਮੈਂ ਗਾਣਾ ਹੀ ਲਿਖ ਸਕਦਾ ਸੀ ਮੈਂ ਬੋਲ ਤਾਂ ਸਕਦਾ ਨਹੀਂ ਨਰਮ ਸੁਭਾਅ ਨਾਲ ਲੜਨ ਦੀ ਮੈਨੂੰ ਆਦਤ ਨਹੀਂ ਜੀ ਮੈਂ ਲਿਖ ਦਿੰਦਾ ਨਾ ਠੁੱਡੇ ਮਾਰ ਗਰੀਬਾਂ ਨੂੰ ਨਾ ਮਿੱਟੀ ਰੋਲ ਨਸੀਬਾਂ ਨੂੰ ਤੇਰੇ ਸ਼ਹਿਰ 'ਚ ਚਰਚੇ ਹੋ ਗਏ ਨਹੀਂ ਮੋਰ ਪਏ ਜਦ ਚੋਰਾਂ ਨੂੰ ਅੱਜ ਕੱਲ੍ਹ ਤਾਂ ਮਾਂ ਦੀ ਮੁਹੱਬਤ ਕਹਿੰਦਾ ਮੇਰੀ ਇੰਨੀ ਗੱਲ ਇੱਕ ਯਾਦ ਰੱਖੀ ਉਹ ਕੀਤਾ ਬਚਨ ਪੁਗਾ ਦੇਵੀਂ ਪਿੰਡ ਗਿੱਲ ਕਲਾਂ ਦੇ ਸਿਵਿਆਂ ਵਿੱਚ ਕਿਸੇ ਖੂੰਜੇ ਯਾਦ ਬਣਾ ਦੇਵੀਂ ਉਹ ਯਾਦ ਵੇਖ ਕੋਈ ਅਕਲ ਆਊ ਮਾਣ ਦੇ ਪਿੰਡਿਆਂ ਚੋਰਾਂ ਨੂੰ ਵੀ ਬਾਲਾ ਸਪੋਰਟਰ ਨਾ ਬਣਿਓ ਸਹੁਰਿਆਂ ਦੇ ਠੀਕ ਹੈ ਇਹ ਵੀ ਤੰਗੀ ਕਰਦੇ ਹੁੰਦੇ ਆ ਹੁਣ ਮੈਂ ਡਾਇਰੈਕਟ ਇਹ ਗੱਲ ਨਹੀਂ ਕਰ ਸਕਦਾ ਕਿਉਂਕਿ ਲੋਕਾਂ ਦੇ ਰਿਸ਼ਤੇ ਵਿਗਾੜਨ ਵਾਲੀ ਗੱਲ ਹੈ ਮੇਰੀਆਂ ਆਪਣੀਆਂ ਪੀੜਾਂ ਮੇਰੇ ਆਪਣੇ ਦਰਦ ਨੇ ਮੇਰੀਆਂ ਜਿਹੜੀਆਂ ਉਹ ਉੱਕਰ ਦਿੰਦੇ ਸੀ ਫਿਰ ਬਲਕਾਰ ਸਿੱਧੂ ਸਾਹਿਬ ਨੇ ਕੋਈ ਖਿੰਦੀ ਹੈ ਉਹਦਾ ਉਪਾਸ਼ਕ ਹੈ ਉਹਨੇ ਕੋਈ ਕੰਮ ਧੰਦੇ ਆਇਆ ਹੋਇਆ ਉਹਦੇ ਬਲਕਾਰ ਸਿੱਧੂ ਦੇ ਕੰਮ ਧੰਦੇ ਕਿਹੋ ਜਿਹੇ ਹੋਣਗੇ ਤਾਂ ਉਹੀ ਜਾਣਦਾ ਵਾਹਿਗੁਰੂ ਉਹਨੂੰ ਸਮਤ ਦੇਵੇ ਫਿਰ ਉਹਦਾ ਨਾਂ ਪਾਇਆ ਸੀ ਮੇਰੀ ਇੰਨੀ ਗੱਲ ਇੱਕ ਯਾਦ ਰੱਖੀ ਉਹ ਕੀਤਾ ਬਚਨ ਕਹਿੰਦਾ ਉਹ ਖਿੰਦੀ ਪਾਉਣਾ ਵਿੱਚ ਜੀ ਹੁਣ ਮੈਂ ਲਿਖਦਾ ਮੇਰੀ ਇੰਨੀ ਗੱਲ ਇੱਕ ਯਾਦ ਰੱਖੀ ਤੂੰ ਖਿੰਦੀ ਬਚਨ ਪਗਾ ਦੇਵੀਂ ਪਿੰਡ ਗਿੱਲ ਕਲਾਂ ਦੇ ਸਿਵਿਆਂ ਵਿੱਚ ਹੁਣ ਖਿੰਦੀ ਤੁਸੀਂ ਸੁਣਨ ਵਾਲੇ ਸੋਚੋਗੇ ਕੋਈ ਕੁੜੀ ਹੋਣੀ ਹੈ ਖਿੰਦੀ ਜੀ ਨਾਲੇ ਤਾਂ ਉਹ ਖੁਸ਼ ਹੋ ਗਿਆ ਜੀ ਮੇਰਾ ਸਿੰਗਰ ਜੀ ਵੀ ਨਾ ਪਾਤਾ ਮੈਨੂੰ ਕਹਿੰਦਾ ਪਿੰਡ ਪਾ ਉਹਦਾ ਪਿੰਡ ਚੱਕ ਪੱਖੀ ਹੈ ਜੀ ਜਦੋਂ ਮੈਂ ਸਟੋਰੀ ਸੁਣੀ ਉਹਦੀ ਵੀ ਉਹਦਾ ਨਾਂ ਕਿਉਂ ਪਵਾਇਆ ਉਹਦੇ 'ਚ ਫਿਰ ਮੈਂ ਕੈਮਰਿਆਂ ਮੂਹਰੇ ਜ਼ਿਕਰ ਨਹੀਂ ਕਰਦਾ ਜੀ ਜੀ ਖੁੱਲੀ ਜੀ ਸਲਵਾਰ ਦਾ ਮਤਲਬ ਇਹ ਨਹੀਂ ਕਿ ਇਹਦੇ 'ਚ ਕੋਈ ਸੈਕਸ ਆ ਗਿਆ ਜੀ ਖੁੱਲੀ ਜੀ ਸਲਵਾਰ ਦਾ ਮਤਲਬ ਇਹ ਨਹੀਂ ਕਿ ਇਹ ਲੱਚਰ ਹੈ ਜੀ ਮੈਂ ਰੇਲਵੇ ਸਟੇਸ਼ਨ 'ਤੇ ਖੜਾ ਸੀ ਜੀ ਰੇਲਵੇ ਸਟੇਸ਼ਨ ਦੇ ਨਾਲ ਇੱਕ ਜਲੇਬੀਆਂ ਦੀ ਦੁਕਾਨ ਹੈ ਕੰਧ ਦੇ ਨਾਲ ਜੀ ਉਹਨੂੰ ਬੋਦੀ ਵਾਲਾ ਕਹਿੰਦੇ ਆ ਮਗਰਲੇ ਪਾਸੇ 'ਤੇ ਲਿਖਿਆ ਹੁੰਦਾ 50 ਸਾਲ ਤੋਂ ਪੁਰਾਣੀ ਦੁਕਾਨ ਜਲੇਬੀ ਮੈਂ ਉੱਥੇ ਜਲੇਬੀਆਂ ਲਈ ਜਾਂਦਾ ਸੀ ਅਤੇ ਮੇਰੀ ਸਿੰਗਰ ਆ ਗਈ ਉੱਥੇ ਜੀ ਉਹ ਸਿੰਗਰ ਬਹੁਤ ਸੋਹਣੀ ਸੀ ਜੀ ਠੀਕ ਹੈ ਪਰਸੋਂ ਹੀ ਚੌਥੀ ਮੇਰੇ ਕੋਲ ਮੈਨੂੰ ਮਿਲਣ ਆਏ ਸੀ ਜੀ ਅਤੇ ਉਹਨੇ ਆ ਕੇ ਨਾ ਕੁਤਕੁਤੀ ਜੀ ਕਰਤੀ ਮੇਰੇ ਜੀ ਕਿਉਂਕਿ ਸਟੇਸ਼ਨ ਤੋਂ ਉੱਤਰ ਕੇ ਆਏ ਸੀ ਜੀ ਘਰੇ ਜਾਣਾ ਸੀ ਬੀਬੀ ਨਾਲ ਸੀ ਉਹਨਾਂ ਦੇ ਨਾਲ ਕਹਿੰਦੇ ਸਾਨੂੰ ਛੱਡ ਕੇ ਆਓ ਜੀ ਮੇਰੇ ਕੋਲ ਬੁਲਟ ਮੋਟਰਸਾਈਕਲ ਸੀ ਅਤੇ ਉਹ ਹੁਣ ਮੈਂ ਤਾਂ ਜਲੇਬੀਆਂ ਆਪਦੇ ਘਰ ਵਾਸਤੇ ਲੈਣ ਗਿਆ ਸੀ ਜੀ ਅੱਧਾ ਕਿਲੋ ਜਲੇਬੀਆਂ ਜੀ 4 ਮੈਂਬਰ ਸੀ ਅਸੀਂ ਜੀ
तीन तीन चार चार चढ़ आ जाते एक दूजे जो दो बारी भी गाइए बिल्कुल हूँ जो कुड़ी छड़न जाना पै गया तो हम जलेबियां होर ले लिया मैं अद्धा किलो जी इन्ना कंजूस भी नहीं मैं जलेबियां लेके लिफाफा संघा के आपके घर मुड़िया मैं है ना वो मेरी सिंगर सी बिल्कुल बिल्कुल फिर खूबसूरत सी अच्छा ता करके ज्यादा खवाइया ना अद्धा किलो उन्होंने भी ले दी अच्छा ठीक है वो फिर मैं जाते ने गाना गाना गुणगुना ला गया नहीं तू तत्ती जलेबी वर्गी दिल से बन के नागनी लड़गी मंत्र मारिया जादू करगी छणकी वंग गुड़े तेरी खुली जी सलवार ते कुर्ती तंग गुड़े उदो पटियाले शाही सलवारां दा रवाज शुरू होया सी जिहड़ियां लड़कियां अजकल 3.5 मीटर की बलां वाली सलवार पाउंदी जी साधना देखी होनी है तुसीं बंद चाकां वाली कमीज पाउंदी सी जी फिल्म एक्ट्रेस जी ते उह बंद चाकां वाला पाउंदी सी कमीज जी कमीज कह लो जां कुर्ती कह लो जी वो जो चाक बंद ने तो तंग है जी तो सलवार है जी तो बल ही इन्ने घगरे वर्गी लगती है कि वह खुली है जी मोर पंख जे बनते फिर मैं आ गाना तां लिखा सी किसी मुंडे नू देख के किसी शैल शबीले गभरू नू देख के भी कदे कुछ औड़िया है कि औरतां दी सुंदरता उत्ते ही औड़ औड़दे रहिंदे ने कोई उदाहरण वादू वादू जी वादू लिखे है मेरे कीमो कामो लगी करके यह क्वेश्चन भी मैं पहली बार हो देखो टच तो वो मुंडे नाल ही है ना हाँ बिल्कुल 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 प्रोनाउंसिएशन तो मुंडा कर रहा है जी तारीफ तो मुंडा ही कर रहा है जी औरत संसार का पहला जी है मर्द संसार का सैकंड जी है जिहड़ा अपने इजहार कर सकता जी दूसरे सारे प्राणी चाहे कोई हाथी है चाहे कोई घोड़ा है चाहे कोई जानवर है पंछी है इजहार करते हैं लेकिन ये जी सब तो बड़ी ज प्रजाति जाति है मनुखता की ये समझती समझ लेंदी उन्होंने भी समझ नहीं आती बिल्कुल जी वो बोल के नहीं दस सकते जी इन्हें च औरत है जी पूजन लायक है जी औरत जे ना होंगी तो असी होंगे ही ना बिल्कुल जी जे मेरी माँ ना होंगी मैं ना होंगे जी जे मेरी पत्नी ना होंगी मेरा बेटा ना जी जी मेरी दादी ना होंगी मेरा प्यो ना होता जी यदि तारीफ करनी चाहिए है यदि उस्तत करनी चाहिए है इनू सत्कार देना चाहिए इनू सताना नहीं चाहिए यदि वडियाई करनी चाहिए है जे तुसी मूँह की वडियाई नाल सारा दिन की नौकर है घर की जी औरत का काम नहीं मुकदा रात दे सौण तक जी सवेरे उठती है चाह बनाउंदी है जी थोनू जगाउंदी है जी थोनू पिलाउंदी है फिर थोड़ा ब्रेकफास्ट तैयार करदी है बिच दी झाड़ू पोछा कर जांदी है जी ठीक है फिर थोनू सारयां नूं नवाउंदी है आप नहाउंदी है रोटी का वेला ब्रेकफास्ट तैयार करती है दोपहर का भोजन बनाउंदी है शाम की चाह बनाउंदी है सफाइया करती है सारे कपड़े धोंदी है सारा कुछ करती है फिर भी जो वोमेन सैलां च टक्कर दी है बिल्कुल दो दो बच्चे लई फिरदियां दुख लगता है फिर बहुत पीड़ हुंदी है बहुत कि यार कादी कित्थे समझौता कर लेंदे जी जे अगला ही नहीं समझौता करता वक्री गल है मर्द नूं सारियां कोशिशां करनियां चाहीदियां समझौते दियां जे सारे कई वारी असी सारे समझौतियां च भी फेल हो जाने हैं बिल्कुल जी ये नहीं कि टोटल दोषी मर्द है साडियां भैणां भी वह भी दोष कर दियां वह भी उन्हां च भी हुंदे आ उन्हां नूं चाबी लग जांदी दूजे ला दिंदे आ जी पेरेंट्स लाउंदे आ जां उन्हां दे फ्रेंड सर्कल चों लगदियां फिर उजाड़ दिंदे आ घर मैं उजड़े हुए घर नहीं देखना चाहुंदा मैं बस दे घर देखना चाहुंदा कि बसे हुए घर होण जी बस दे लोक होण जी खुशियां च रहिंदे होण उही चंगा उही मेरे गाने सुनणगे जिहड़ा जिंदगी च आप ही औखा है जिहड़ा आप ही आत्महत्या करन फिरदा मेरा गाना कित्थों सुणूगा बिल्कुल जी बिल्कुल इस करके इन्हां गल्लां दा लिखण वेले मैं खासा ध्यान रखदा सब तो चंगे चेले वैसे तो रैंकिंग करनी बहुत औखी होंदी है हर इंसान विच कोई गुण हुंदा ते कोई औगुण हुंदा है पर फिर भी जेकर हुण तिकर तुहाडे जिहड़े चेले तुहाडे जिहड़े गायक ने उन्हां चों सब तो चंगे ते एक लिस्ट हेठले पासे भी जरूर दस्सियो वी सब तो नलायक चंगे सारे जी जिन्हें मेरे को आए जी ते हेठले वाले जिन्हों का मैं सब तो वध कीता जी कोई ना सारी दुनिया जानती है तो पहले बहुत आरी गए था मेरा सिंगर है बलकार सिद्धू MLA बन गए जी हाँ पहला बलकार सिद्धू बनया पहला बलकार तो सिद्धू बनाया बलकारे तो बलकारे तो
बलकारे तो सिद्धू बलकारे तो बलकार सिद्धू बनाया। ये पाड़ा कितों शुरू हो गया इन्ना लंबा काम ना पौना गाने च जी की कहते साडा ना हो ना फलाने का ना लिया जा तू मेरी खंड मिश्री लगे जान तो पारी गिल कला पिंड मोहना तेरा बाह खड़ा खिलारी तू मेरी खंड मिश्री हट गया चक्कां वाला पोला रहा कनेडा च रहिंदा उहदा बचूला बलकार जी उहदे करके पाड़ा पिया खिंदी चक पक्खी वाला जी प्रबंधा वाला रैपर ते उहदा नाम लिखता चक के जी मेरे किसी गाने की डिस्क्रिप्शन ते मेरा नाम नहीं लिखाया। 2 जनवरी 2021 नूं मेरे घर ऐसे जगह च आया 8-10 जने नाल सी करम संधू पत्रकार नाल सी जी जगदेव टैणा वीडियो डायरेक्टर नाल सी जी राजा मुरखाई सिंगर नाल सी जी बेंजो प्लेयर मनजीत नाल सी मनजीत पप्पू छंटी चौहान उहदा हां जी छंटी चौहान उहदा स्टेट सैकटरी नाल सी जी उहदे गनमैन नाल सी जी मेरे नाल वादा करके गए इक हफ्ते च तुहाडे नाल डिस्क्रिप्शन दे उत्ते पवा दूं जी 2022 लंघ चलिया जी अजे तक नहीं पवाई जी शिकवे शिकायतां बरकरार ने जी वो भी बुरा लग्या जी तू मेरा भरा है तू मेरे घर आके सौ लांभा दे हाँ बिल्कुल शक के आधार पर 4 पोस्टर ला दे कितने मेरी फोटो लाती किसी ने क्योंकि मेरी इंटरव्यू से सुन लिया किसी ने जी भी ये मूँह चाहे करया तो ऐ करया वो चंगा नहीं लग्या मैनू जी जिहदा मैं सब तो वध कीता उही मेरा नाम बनिया जी पैसों की कदे भुख नहीं रखी 10 रुपये अज तक किसी गायक तो नहीं ले। इस तो अगे चलते हैं जी अंडर प्रेशर केड़े केड़े गीतां दे विच ना तुहाडे तो पवाए गए तीन ने एक तो हीर दी गली है जी उहदे च रूप सिद्धू दा ना जी प्रकार सिद्धू दे पापा दा एक तू मेरी खंड मिश्री उहदे च भोले चक्कां वाले दा जी एक मोमबत्ती वाला गाना अजकल तमा दी मोमबत्ती उहदे च खिंदी दा ना जी एक होर वो आया ही नहीं मार्केट च जी एक उहदे च बड़े गीतकार ने चलो असी इस लांबे तो बाद थोड़ा जा मूड़ा कट के गल करिए तो बड़े गीतकार ने कहिंदे जी लख लईदा गीत दा 5 लख लईदा गीत दा थड़े नहीं चढ़न दिंदे जेकर कोई बंदा पहला पेमेंट नहीं करदा जी माणा साहब ऐ करदे ने मैनू तां नहीं जी कदे सब तो वध किन्ने पैसे लए कदे गीत दे ਲਈ ਨਹੀਂ ਕਦੇ ਪੈਸੇ ਨਹੀਂ ਲਏ ਕਿਤੇ ਤੇ ਫਿਰ ਤੋਰੀ ਫੁਲਕਾ ਪੈਨਸ਼ਨ ਹੁੰਦੀ ਹੈ ਮੇਰੀ ਜੀ ਮੈਂ ਸਰਕਾਰੀ ਜੌਬ ਤੋਂ ਰਿਟਾਇਰ ਕਹਿੰਦਾ ਭਾਵ ਸਿਹਤ ਦੀ ਖੱਟੀ ਨਹੀਂ ਖਾਧੀ ਸਿਹਤ ਖੱਟੀ ਖੱਟਣ ਵਾਸਤੇ ਹੀ ਨਹੀਂ ਮਤਲਬ ਆਰਥਿਕ ਖੱਟੀ ਨਹੀਂ ਖੱਟੀ ਆਰਥਿਕ ਤੌਰ ਤੇ ਮੈਂ ਠੀਕ ਹੈ ਜੀ ਭਿਖਾਰੀ ਮੈਂ ਬਣ ਨਹੀਂ ਸਕਦਾ ਜੀ ਭੀਖ ਮੰਗਣ ਦੇ ਬਰਾਬਰ ਹੁੰਦਾ ਇਹ ਨਹੀਂ ਕਿ ਪੈਸਿਆਂ ਤੋਂ ਨਫ਼ਰਤ ਕਰਦਾ ਮੈਂ ਜੀ ਕਿਉਂਕਿ ਦਿੰਦਾ ਹੀ ਨਹੀਂ ਐਵੇਂ ਮੰਗਣ ਦਾ ਕੀ ਫਾਇਦਾ ਜੀ ਹੈ ਕਿ ਨਹੀਂ ਜੀ ਇੱਛਾ ਤੁਸੀਂ ਤਾਂ ਹੀ ਪ੍ਰਗਟਾਓਗੇ ਤੁਸੀਂ ਕੁਛ ਕਰੇ ਜੀ ਇਸ ਕਰਕੇ ਜਦੋਂ ਜਿਹੜਾ ਦਿਲ ਦਾ ਨੰਗ ਆ ਉਹ ਕਿਸੇ ਨੂੰ ਕੀ ਦੇ ਦੂਗਾ ਬਿਲਕੁਲ ਜਿਹੜਾ ਦਿਲ ਦਾ ਬਾਦਸ਼ਾਹ ਉਹ ਗੁਆਂਢੀਆਂ ਤੋਂ ਧਾਰ ਫੜ ਕੇ ਲਿਆ ਕੇ ਵੀ ਦੇ ਦੂਗਾ ਤੁਹਾਨੂੰ ਇੱਕ ਹੋਰ ਜੀ ਗੱਲ ਜਿਹੜੀ ਤੁਹਾਡੇ ਨਾਲ ਵਿਸ਼ੇਸ਼ ਤੌਰ 'ਤੇ ਕਰਨੀ ਹੈ ਜੀ ਅੱਜ ਕੱਲ੍ਹ ਮੁੰਡੇ ਜਿਹੜੇ ਨਵੇਂ ਗੀਤ ਲਿਖਦੇ ਨੇ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਜੀ ਉਹਨਾਂ ਨੂੰ ਸ਼ਬਦਾਵਲੀ ਦੀ ਸਮਝ ਨਹੀਂ ਕਿਹੜੀ ਚੀਜ਼ ਖਾਣ ਵਾਲੀ ਆ ਕਿਹੜੀ ਚੀਜ਼ ਥੁੱਕਣ ਵਾਲੀ ਹੈ ਕਿਹੜੀ ਰੱਖਣ ਵਾਲੀ ਹੈ ਕਿਹੜੀ ਸਿੱਟਣ ਵਾਲੀ ਹੈ ਕਿਹਦੇ ਪਿੱਛੇ ਕੀ ਹੈ ਇੱਥੋਂ ਤੀਕਰ ਕਿ ਉਹ ਨੰਬਰ ਜੈਂਡਰ ਦੇ ਵਿੱਚ ਲਿੰਗ ਪਲਿੰਗ ਇਸਤਰੀ ਲਿੰਗ ਦੇ ਵਿੱਚ ਵੀ ਉਲਝ ਜਾਂਦੇ ਆ ਇੱਕ ਘਟਨਾ ਤੁਸੀਂ ਇੱਕ ਥਾਂ 'ਤੇ ਸਾਂਝੀ ਕਰ ਰਹੇ ਸੀ ਕਿ ਕੋਈ ਕਹਿ ਰਿਹਾ ਸੀ ਵੀ ਇੱਥੇ ਆਹ ਲਿਖ ਦਿਓ ਅਤੇ ਤੁਸੀਂ ਕਹਿੰਦੇ ਸੀ ਵੀ ਨਹੀਂ ਇਹ ਲਿਖ ਦਿਓ ਇਹ ਘਟਦੀ ਸਮਝ ਨੂੰ ਕਿਵੇਂ ਵੇਖਦੇ ਹੋ ਅਤੇ ਉਹ ਘਟਨਾ ਵੀ ਸਾਂਝੀ ਕਰਿਓ ਨਹੀਂ ਘਟਨਾ ਕਾਹਨੂੰ ਕਰਨੀ ਹੈ ਉਸ ਆਪਣਿਆਂ 'ਤੇ ਆ ਜਾਂਦੀਆਂ ਗੱਲਾਂ ਉਹ ਹੀਰ ਦੀ ਕਲੀ ਸੀਗੀ ਜੀ ਉਹਦੇ 'ਚ ਨਾ ਪਾਇਆ ਹੋਇਆ ਸਾਡੇ ਪਾਪਾ ਜੀ ਦਾ ਜੀ ਉਹ ਹੱਸਣ ਲੱਗਦੇ ਸੀ ਗੱਲ ਤਾਂ ਹੱਸਣ ਵਾਲੀ ਆ ਹੁਣ ਉਹ ਜਦੋਂ ਹੁਣ ਉਹ ਕਹਿੰਦੇ ਹੁੰਦੇ ਆ ਜਦੋਂ ਗੁੱਸੇ ਹੋ ਜਾਈਏ ਮਿਹਣੇ ਹਾਂ ਤੇ ਜਦੋਂ ਮਿਲਦੇ ਗਿਲਦੇ ਹੋਈਏ ਉਦੋਂ ਸਿੱਠਣੀਆਂ ਬਿਲਕੁਲ ਜੀ ਗੱਲਾਂ ਇਹ ਸ਼ਬਦਾਵਲੀ ਤੇ ਸਮਝ ਘਟਦੀ ਜਾਂਦੀ ਹੈ ਗੀਤਕਾਰਾਂ ਦੀ ਇਹਨੂੰ ਕਿਵੇਂ ਦੇਖਦੇ ਹੋ ਉਹ ਗੀਤਕਾਰ ਨਹੀਂ ਹੁੰਦੇ ਜੀ ਮੇਰੇ ਕੋਲ ਕਈ ਆਉਂਦੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜੀ ਆ ਗਾਣਾ ਸੈੱਟ ਕਰ ਦਿਓ ਮਾੜਾ ਜਿਹਾ ਅਤੇ ਜਦੋਂ ਸੈੱਟ ਕਰਤਾ ਉਹਨੂੰ ਮੈਂ ਕਿਹਾ ਤੇਰਾ ਕੀ ਰਹਿ ਗਿਆ ਸੈੱਟ ਹੋ ਗਿਆ ਨਾ ਫਿਰ ਤਾਂ ਜੀ ਹੈ ਨਾ ਜੀ ਸੈੱਟ ਕਰ ਦਿੰਦਾ ਮੈਂ ਤਾਂ ਜੀ ਹਾਂ ਕਰ ਦਿੰਦੇ ਹਾਂ ਮੈਂ ਦੇਖੋ ਪਤਾ ਕੀ ਹੈ ਪਤਾ ਨਹੀਂ ਉਹਦੀ ਦੁਆ ਨਾਲ ਹੀ ਮੇਰੀ ਜ਼ਿੰਦਗੀ ਬਚ ਜੇ ਬਿਲਕੁਲ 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 ਜੀ ਕੋਈ ਨਿਰਾਸ਼ਾ ਨਹੀਂ ਮੁੜਨਾ ਚਾਹੀਦਾ ਘਰੋਂ ਜੀ ਮੇਰੇ ਬੱਚਿਆਂ ਨੂੰ ਵੀ ਇਹੀ ਸਿਖਾਇਆ ਜੀ ਕੋਈ ਉਮੀਦ ਲੈ ਕੇ ਚੱਲਦਾ ਹੋਣਾ ਪਤਾ ਨਹੀਂ ਕੋਈ ਕਿੱਥੋਂ ਤੁਰਿਆ ਆਉਂਦਾ ਹੁੰਦਾ ਜੀ ਇੱਕ ਉਮੀਦ ਲੈ ਕੇ ਆਉਂਦਾ ਵੀ ਉਹਨੂੰ ਕੋਲ ਜਾਵਾਂਗੇ ਜੀ ਮੇਰੀਆਂ ਇੰਟਰਵਿਊਆਂ ਸੁਣ ਲੈਂਦੇ ਵੀ ਉਹਦਾ ਸੁਭਾਅ ਚੰਗਾ ਜੀ
मेरा सुभाव चंगा समझ के मेरे को आ रहा होवे जी, मेरे बार चो निराशा मुड़ जे जी, फिर ये तो मनुखता दे नाल बैर कमाउण वाली गल है, फिर वो सुभाव दे नाल बैर कमाउण वाली गल है। थोड़ी कहिंदे कोई किताब रख गया सी, तुसी उहदा नाम रख लिया। हाँ जी, ये की घटना है? ये भी सीगी जी, किताब सीगी सांझी लिखी सीगी किताब, ते वो किताब फिर दब ली उन्होंने। तुसी नाम नप लिया? मैं ਟਖੀਆਂ ਰਹਿਣ ਦਾ ਚੰਗਾ ਹੁੰਦਾ, ਇਹਨਾਂ ਗੱਲਾਂ ਨੂੰ ਫਰੋਲਾਂ ਕੇ ਭਾਂਬੜ ਨਿਕਲ ਜਾਂਦੇ ਆ, ਕਈ ਲੋਕ ਤਬਾਹ ਹੋ ਜਾਂਦੇ ਆ, ਇਹਨਾਂ ਗੱਲਾਂ ਨੂੰ ਫਰੋਲਣਾ ਨਹੀਂ ਚਾਹੀਦਾ ਜੀ। ਮਤਲਬ ਮਾਣਾ ਨਾਮ ਤੁਸੀਂ ਉਸ ਕਿਤਾਬ ਵਾਲੇ ਤੋਂ ਲੈ ਲਿਆ। ਭੋਜਨ ਪ੍ਰੀਤ ਖਜ਼ਾਨਾ ਨਾਰੀ ਚਾਰੇ ਪਰਦੇ ਦੇ ਅਧਿਕਾਰੀ, ਇਹਨਾਂ ਗੱਲਾਂ ਨੂੰ ਪਰਦੇ 'ਚ ਰੱਖਣਾ ਚਾਹੀਦਾ। ਕੈਮਰਿਆਂ ਮੂਹਰੇ ਆ ਕੇ ਜਦੋਂ ਤੁਸੀਂ ਜ਼ਿਕਰ ਕਰਨ ਲੱਗ ਜਾਂਦੇ ਹੋ, ਅਗਲਾ ਕਹਿੰਦਾ ਜੀ ਸਾਡੀ ਗੱਲ ਦੀ ਹੁੜੂ ਹੁੜੂ ਕਰਤੀ, ਹੈ ਨਾ, ਨਹੀਂ ਕਰਨਾ ਚਾਹੀਦਾ। ਇਹ ਪਿਆਰ ਖਾਣਾ, ਤੁਸੀਂ ਲੂਣ ਨਾਲ ਰੋਟੀ ਖਾਂਦੇ ਹੋ, ਤੁਸੀਂ ਮਿਰਚਾਂ ਨਾਲ ਰੋਟੀ ਖਾਂਦੇ ਹੋ, ਤੁਸੀਂ ਮੁਰਗੇ ਨਾਲ ਰੋਟੀ ਖਾਂਦੇ ਹੋ, ਨਾ ਦੱਸੋ ਕਿਸੇ ਨੂੰ, ਮੁਰਗੇ ਨਾਲ ਦੱਸੋਗੇ ਅਗਲਾ ਹੌਕਾ ਲਊਗਾ, ਚਟਨੀ ਨਾਲ ਦੱਸੋਗੇ ਤਾਂ ਅਗਲਾ ਉਦਾਸ ਹੋਊਗਾ ਵੀ ਯਾਰ ਐਂ ਵੀ ਦਿਨ ਕੱਟਦੇ ਆ ਲੋਕ। ਇਸ ਕਰਕੇ ਵਧੀਆ ਰਹੋ, 24 ਘੰਟੇ ਚਮਕਦਾ ਚਿਹਰਾ ਰੱਖੋ। ਕਿਸੇ ਨੂੰ ਕੀ ਪਤਾ ਤੁਹਾਡੇ ਅੰਦਰ ਕਿਹੋ ਜਿਹੀਆਂ ਪੀੜਾਂ, ਕਿਹੋ ਜਿਹੇ ਦਰਦ ਹੈ। ਤੁਹਾਡੇ ਦਰਦਾਂ ਨੂੰ ਕੋਈ ਨਹੀਂ ਮੰਨਣਾ ਚਾਹੁੰਦਾ, ਤੁਹਾਡੀਆਂ ਖੁਸ਼ੀਆਂ ਨੂੰ ਹੀ ਲੋਕ ਇੰਜੋਏ ਕਰਦੇ ਆ, ਠੀਕ ਹੈ। ਉਹ ਆਪਣੇ ਗੁਰਦਾਸ ਜੀਆਂ ਦਾ ਇੱਕ ਗਾਣਾ ਹੈਗਾ ਵੀ ਪਤਾ ਨਹੀਂ ਕਹਿੰਦੇ ਹੁੰਦੇ ਆ ਹੱਸਦਿਆਂ ਨਾਲ ਜਿਹੜਾ ਹੁੰਦੇ ਆ ਸਾਰੇ, ਅਤੇ ਰੋਂਦਿਆਂ ਨੂੰ ਕਹਿੰਦੇ ਹੁੰਦੇ ਆ ਕੋਈ ਨਹੀਂ ਪੁੱਛਦਾ, ਤੁਸੀਂ ਜੀ ਜੀ ਕੋਲ ਰੋਵੋਗੇ, ਤੁਹਾਡੇ ਮਿੱਤਰਾਂ ਦਾ ਜਿਹੜਾ ਉਹ ਕੱਟ ਜਾਂਦਾ। ਅਗਲਾ ਕਹਿੰਦਾ ਯਾਰ ਇਹ ਤਾਂ ਬੰਦਾ ਰੋਂਦੂ ਹੈ, ਇਹ ਤੋਂ ਕੀ ਕਰਾਉਣਾ। ਇੱਕ ਸ਼ੇਅਰ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ, ਜਿਹੜਾ ਤੁਸੀਂ ਖੰਡ ਮਿਸ਼ਰੀ ਦੇ ਬਾਰੇ ਲਿਖਿਆ ਸੀ, ਇੱਕ ਗੀਤ ਦੇ ਮੂਹਰੇ ਆਇਆ ਸੀ ਕਿ ਮਿਸ਼ਰੀ ਦੇ ਵਿੱਚ ਜ਼ਹਿਰ ਮਿਲਾਤੀ ਕੁਝ ਇੱਦਾਂ ਸੀ, ਉਹਨੂੰ ਜ਼ਰੂਰ। ਉਹ ਯਾਰ ਮੈਂ ਭੁੱਲ ਜਾਣਾ, ਚੱਕਰ ਆਹੀ ਹੈਗੇ ਅਕਿਰਤ ਘੜਾਂ 'ਤੇ ਦਾਵਾ ਕਾਹਦਾ, ਵੇ ਤੇਰਾ ਧਰਤੀ ਭਾਰ ਨਹੀਂ ਚੱਲਦੀ, ਖੰਡ ਮਿਸ਼ਰੀ ਵਿੱਚ ਜ਼ਹਿਰ ਮਿਲਾਤੀ, ਵੇ ਤੂੰ ਚੂਰੀ ਦੇ ਵਿੱਚ ਹਲਦੀ। ਰਿੰਪੀ ਗਰੇਵਾਲ ਦਾ ਇੱਕ ਗਾਣਾ ਜੀ, ਉਹਦੇ ਮੂਹਰੇ ਲਾਇਆ ਹੋਇਆ ਇਹ ਗਾਣਾ ਜੀ। ਫਿਰ ਜਦੋਂ ਮਨ ਦੇ ਵਿੱਚ ਪੀੜਾ ਉੱਠਦੀ ਆ, ਫਿਰ ਕਿਹਾ ਜਾਂਦਾ ਕੁਛ ਨਾ ਕੁਛ, ਅਤੇ ਉਹ ਕਿਸੇ ਨਾ ਕਿਸੇ ਵੱਲ ਇਸ਼ਾਰਾ ਹੋ ਜਾਂਦਾ ਅਤੇ ਕੋਈ ਪੀੜਾ ਦੇਵੇ ਹੀ ਨਾ ਮੈਨੂੰ ਜੀ। ਮੈਂ ਦੇਖੋ ਗੱਲ ਸੁਣ, ਹੁਣ ਤਾਂ ਮੈਂ ਲਾਸਟ ਹੈ ਕੈਂਸਰ ਦਾ, ਕੀ ਪਤਾ ਪਰਸੋਂ ਫਿਰ ਡਾਕਟਰ ਕਹਿ ਦੇਣ ਵੀ ਇਹ ਤਾਂ ਦੁਬਾਰੇ ਉਤਪੰਨ ਹੋ ਗਈ ਜੀ। ਇੱਕ ਬੰਦਾ ਮੌਤ ਨਾਲ ਲੜ ਰਿਹਾ, ਮੈਂ ਕਹਿਣਾ ਜੇ ਮੇਰੇ ਦੁਸ਼ਮਣ ਵੀ ਹੋਣ ਤਾਂ ਵੀ ਆ ਕੇ ਮੈਨੂੰ ਜੱਫੀ ਪਾ ਲੈਣੀ ਚਾਹੀਦੀ ਹੈ ਵੀ ਛੱਡ ਯਾਰ ਤੇਰੇ ਨਾਲ ਤੰਦਰੁਸਤ ਨਾਲ ਸਾਡੀਆਂ ਦੁਸ਼ਮਣੀਆਂ ਸੀ, ਹੁਣ ਜਾਂਦੇ ਜਾਂਦੇ ਨਾ ਕਾਹਦੀਆਂ ਤੁਹਾਡੀਆਂ ਦੁਸ਼ਮਣੀਆਂ ਜੀ। ਮੈਂ ਤਾਂ ਕਿਸੇ ਨਾਲ ਰੱਖਦੇ ਨਹੀਂ ਸ਼ਿਕਵਾ, ਮੇਰਾ ਕੋਈ ਦੁਸ਼ਮਣ ਬਾਹਰ 'ਚ ਆਉਂਦਾ ਮੈਂ ਉਹਨੂੰ ਵੀ ਗੱਲ ਵੱਕੜੀ। ਬਲਕਾਰ ਸਿੱਧੂ ਸਾਹਿਬ ਆਏ ਸੀ ਮੇਰੇ ਘਰੇ ਜਦੋਂ, ਬੁੱਕੇ ਲੈ ਕੇ ਮਿਲਿਆ ਬਕਾਇਦਾ ਤੌਰ 'ਤੇ ਜੀ ਜੀ। ਮੇਰੇ ਕੋਲ ਬੁੱਕਾ ਵੀ ਨਹੀਂ ਸੀ, ਐਮਰਜੈਂਸੀ, ਮੈਂ ਤਾਂ ਇਹੋ ਜਿਹੇ ਫੁੱਲ ਕੱਢ ਕੇ ਦਿੱਤੇ ਸੀ ਉਹਨੂੰ ਜੀ ਜੀ। ਬਟ ਜੇ ਉਹ ਫਿਰ ਆਪਦੇ ਬਚਨਾਂ 'ਤੇ ਪੂਰਾ ਨਹੀਂ ਉਤਰਿਆ ਤਾਂ ਫਿਰ ਇਹਦੇ 'ਚ ਮੇਰਾ ਤਾਂ ਕੋਈ ਦੋਸ਼ ਨਹੀਂ ਨਾ। ਆਖਰ ਵੱਲ ਚੱਲਦੇ ਹਾਂ, ਆਖਰ ਵੱਲ ਇੱਕ ਦੋ ਸਵਾਲ ਕਰਕੇ ਅਸੀਂ ਆਪਣੀ ਗੱਲਬਾਤ ਨੂੰ ਸਮਾਪਤ ਕਰਦੇ ਹਾਂ ਜੀ। ਜਲੰਧਰ ਗਏ ਸੀ ਤੁਸੀਂ, ਇੱਕ ਘਟਨਾ ਸੀ ਕਿਉਂਕਿ NRI ਪਰਿਵਾਰ ਤੁਸੀਂ ਦੇਖਿਆ ਅਤੇ ਇੱਕ ਕੁੜੀ ਵਿਲਕਦੀ ਦੇਖੀ, ਉਹਦੇ ਉੱਤੇ ਇੱਕ ਗੀਤ ਤੁਸੀਂ ਲਿਖਿਆ, ਉਹ ਗੀਤ ਦੀ ਸਾਂਝ ਵੀ ਪਾਇਓ ਅਤੇ ਉਹ ਘਟਨਾ ਵੀ ਦੱਸਿਓ ਸੰਖੇਪ ਦੇ ਵਿੱਚ। ਸਾਡੇ ਨਾਲ ਜੀ ਇੱਥੇ ਟੂਰਨਾਮੈਂਟ ਹੁੰਦੇ ਸੀਗੇ ਬਿਜਲੀ ਬੋਰਡ ਦੇ ਜਦੋਂ ਮੈਂ ਥਰਮਲ 'ਚ ਸੀ ਜੀ। ਉਹ ਆਡੀਓ ਵੀਡੀਓ ਕੈਸਟ ਜਿਹੜੀ ਹੁੰਦੀ ਆ ਜੀ ਟੂਰਨਾਮੈਂਟ ਦੀ ਜੀ, ਉਹ ਰਮਨ ਕੁਮਾਰ ਦੀਆਂ ਖਬਰਾਂ 'ਚ ਸੁਣ ਜੀ ਦਿਖਾਈ ਜਾਂਦੀ ਸੀ ਜੀ, 7:30 ਵਾਲੀਆਂ ਖਬਰਾਂ 'ਚ ਜੀ। ਉਹ ਲੈ ਕੇ ਜਾਣਾ ਸੀ ਅਤੇ ਜਿਹੜਾ ਉਹ ਅਫਸਰ ਸੀਗਾ ਮੇਰੇ ਨਾਲ ਜੀ, ਉਹ ਉਹਨਾਂ ਦਾ ਸੀਗਾ ਕੋਈ PR ਕਹਿੰਦੇ ਉਹਨੂੰ, ਪਤਾ ਨਹੀਂ ਕੀ ਕਹਿੰਦੇ ਜੀ। ਉਹ ਕੈਸਟ ਦੇਣ ਤੋਂ ਬਾਅਦ ਅਸੀਂ ਉਹਨੂੰ ਪਿੰਡ ਛੱਡਣ ਗਿਆ ਮੈਂ ਜੀ। ਜਦੋਂ ਆਪਾਂ ਜਲੰਧਰੋਂ ਨਿਕਲੀਏ ਨਾ ਨਕੋਦਰ ਰੋਡ ਵੱਲ, ਪਹਿਲਾਂ ਹੀ ਉਹ ਕਸਬਾ ਜਿਹਾ ਜੀ, ਮੈਨੂੰ ਪ੍ਰੋਪਰ ਨਾਂ ਨਹੀਂ ਪਤਾ ਉਹਦਾ, ਉਹਦੇ 'ਚ ਅਸੀਂ ਉਹਦੀ ਗਲੀ 'ਚ ਗੱਡੀ ਨਹੀਂ ਸੀ ਵੜਦੀ ਜੀ, ਗੱਡੀ ਮੈਂ ਰੋਡ 'ਤੇ ਰੋਕਤੀ ਅਤੇ ਸਰ ਦਾ ਟੈਚੀ ਚੱਕ ਕੇ ਮੈਂ ਉਹਦੇ ਨਾਲ ਜਾ ਰਿਹਾ ਸੀ ਜੀ। ਛੋਟਾ ਜਿਹਾ ਰਿਕਾਰਡ ਹੁੰਦਾ ਇੱਕ ਕਿਸੇ ਅਫਸਰ ਦਾ, ਕਿਸੇ ਨੂੰ ਦੇਣਾ, ਕੋਈ ਇਹ ਨਹੀਂ ਸੀਗਾ ਉਹਦੇ ਵਿੱਚ ਭਾਰ ਵਾਲਾ ਸੀਗਾ ਜੀ, ਛੋਟਾ ਜਿਹਾ ਬਰੀਫ ਕੇਸ ਸੀ ਐਡਾ ਜੀ। ਅਤੇ ਇੱਕ ਲੜਕੀ ਟੱਕਰੀ 37-38 ਸਾਲ ਦੀ,
ਅਤੇ ਬਾਕੀ ਮੈਂ ਜਿੱਥੋਂ ਦੀ ਅਸੀਂ ਲੰਘ ਰਹੇ ਸੀ ਗਲੀ ਵਿੱਚ ਦੀ ਤਾਲੇ ਹੀ ਤਾਲੇ ਲਟਕੇ ਹੋਏ ਸੀ ਜੀ। ਮੈਂ ਕਿਹਾ ਸਰ ਇੱਕ ਗੱਲ ਪੁੱਛਣੀ ਸੀ, ਕਹਿੰਦੇ ਪੁੱਛੋ। ਉਹ ਸਰ ਨੂੰ ਨਹੀਂ ਸੀ ਪਤਾ ਮੈਂ ਰਾਈਟਰ ਜੀ, ਗੀਤ ਲਿਖਦਾ ਜੀ। ਮੈਂ ਕਿਹਾ ਜੀ ਆਹ ਜਿੰਦੇ ਬਹੁਤ ਲੱਗੇ ਹੋਏ ਆ, ਵੀ ਕੋਈ ਪ੍ਰੋਗਰਾਮ 'ਤੇ ਗਏ ਹੋਏ ਲੋਕ ਸਾਰੇ। ਉਹ ਕਹਿੰਦੇ ਨਹੀਂ, ਇਹ ਸਾਰੇ ਵਿਦੇਸ਼ ਗਏ ਹੋਏ ਆ ਸਾਡੀ ਗਲੀ 'ਚ। ਫਿਰ ਉਹ ਥੋੜ੍ਹੀ ਜਿਹੀ ਚਿਰ ਬਾਅਦ ਉਹ ਕੁੜੀ ਲੰਘ ਗਈ ਮੇਰੇ ਕੋਲ ਦੀ, ਤੁਰੇ ਜਾਂਦੇ। ਮੈਂ ਕਿਹਾ ਜੀ ਵੀ ਆਹ ਕੁੜੀ ਨੂੰਹ ਹੈ ਇੱਥੋਂ ਦੀ ਕਿ ਬਹੂ ਹੈ, ਕਿ ਨਾ ਇਹਦੇ ਕੋਈ ਕੰਨਾਂ 'ਚ ਨਾ ਕੋਈ ਬਿੰਦੀ ਨਾ ਕੁਛ ਜੀ। 37-38 ਸਾਲ ਦੀ ਹੈਗੀ ਇਹ। ਕਹਿੰਦਾ ਕਾਕਾ ਜੀ ਕੀ ਘਟਨਾ ਪੁੱਛਦੀ ਹੈ ਜੀ। ਮੈਂ ਕਿਹਾ ਜੀ ਕੀ ਹੋ ਗਿਆ? ਉਹ ਕਹਿੰਦਾ ਵੀ ਇਹਨੇ ਆਪਦਾ ਭਰਾ ਭੇਜਿਆ ਸੀ ਪਿਓ ਤੋਂ, ਪਿਓ ਨੂੰ ਕਹਿ ਕੇ ਜੀ, ਕਰਜ਼ਾ ਲੈ ਕੇ ਤੋਰਿਆ ਸੀ ਪਿੰਡ ਦਿਆਂ ਤੋਂ ਹੀ। ਉਹ ਕਰਜ਼ਾ ਮੁੰਡੇ ਲਿਜਾ ਕੇ ਮੇਮ ਨਾਲ ਵਿਆਹ ਕਰਾ ਲਿਆ, ਉਹ ਆਇਆ ਹੀ ਨਹੀਂ ਜੀ। ਉਹ ਇਹਨਾਂ 'ਤੇ ਕੇਸ ਕੂਸ ਹੋ ਗਿਆ ਸੀ, ਜ਼ਮੀਨ ਕੁਰਕ ਕਰਾ ਲਈ ਸੀਗੀ, ਅਤੇ ਪਿਓ ਇਹਦਾ ਮਰ ਗਿਆ ਸੀ ਜੀ। ਉਹ ਸਦਮਾ ਨਾ ਚੱਲਦਾ ਜੀ। ਮਾਮਾ ਧੀ ਆਇਆ, ਹੁਣ ਇਹਦੀ ਮਾਂ ਇੱਕ ਬਜ਼ੁਰਗ ਜੀ, ਇੱਕ ਹੀ ਆ ਜੀ। ਘਰ ਵੀ ਇਹਨਾਂ ਦਾ ਕੁਰਕ ਕਰਾ ਲਿਆ ਸੀ, ਅੱਗੇ ਕਿਰਾਏ 'ਤੇ ਰਹਿੰਦੀ ਹੈ ਜੀ। ਫਿਰ ਮੈਂ ਗੱਡੀ 'ਚ ਆ ਕੇ ਉਹ ਗਾਣਾ ਲਿਖਿਆ ਉਹਦੇ 'ਤੇ ਜੀ। ਉਹ ਕੁੜੀ, ਉਹ ਭੈਣ ਜਿਹੜੀ ਮੈਨੂੰ ਟੱਕਰੀ ਸੀ ਜੀ, ਮੈਂ ਉਹ 'ਤੇ ਚਿੱਠੀ ਲਿਖਵਾਈ ਜੀ ਆਪਦੇ ਭਰਾ ਨੂੰ। ਕਲਪਨਾ ਜੀ, ਭਰਾ ਨੂੰ ਚਿੱਠੀ ਲਿਖਵਾਈ ਜੀ। ਉਹ ਤਾਂ ਫੋਨ ਵੀ ਨਹੀਂ ਕਰਦਾ, ਚਿੱਠੀ ਉਹਨੇ ਵਿਚਾਰੀ ਨੇ ਕਿੱਥੇ ਲਿਖਣੀ ਸੀ? ਕਲਪਨਾ, ਮੈਂ ਆਪਣੇ ਕਲਪਨਾ ਕੀਤੀ ਜੀ। ਅੱਜ ਆਖਰੀ ਉਡੀਕਾਂ ਤੇਰੀ ਭੈਣ ਨੂੰ, ਜਿਹਨੂੰ ਛੱਡ ਗਏ ਲੋਕਾਂ ਤੋਂ ਦੁੱਖ ਸਹਿਣ ਨੂੰ, ਜਿਹਨੂੰ ਛੱਡ ਗਏ ਲੋਕਾਂ ਤੋਂ ਦੁੱਖ ਸਹਿਣ ਨੂੰ, ਬਨੇਰੇ ਬੋਲੇ ਕਾਂ ਵੀਰ ਵੇ, ਸਾਨੂੰ ਭੁੱਲ ਕੇ ਕੈਨੇਡਾ ਜਾ ਕੇ ਬਹਿ ਗਏ, ਰੋਈਏ ਮੈਂ ਤੇ ਮਾਂ ਵੀਰ ਵੇ। ਕੀ ਬਾਤ ਹੈ ਬਾਪੂ, ਤੇਰੀਆਂ ਉਡੀਕਾਂ ਵਿੱਚ ਮੁੱਕ ਗਿਆ, ਤੂੰ ਗੋਰੀਆਂ ਨਾ ਫਿਰੇ ਖੇਡਦਾ, ਮਾਂ ਦੀ ਹਾਲਤ ਬੁਰੀ ਆ, ਗੇੜਾ ਮਾਰ ਲਾ, ਜੇ ਕਤਰਾ ਕੋਈ ਜਿਉਂਦਾ ਹੈ ਇਸਦਾ। ਭੈਣਾਂ ਹੁੰਦੀਆਂ ਨੇ ਜਿਹਦੀਆਂ ਜਵਾਨ ਵੇ, ਕਿੱਦਾਂ ਨੀਂਦਰਾਂ ਵਿਦੇਸ਼ਾਂ ਵਿੱਚ ਜਾਣ ਵੇ, ਅੱਖਾਂ 'ਚੋਂ ਸੁੱਕ ਜਾਂਦੇ ਨੀਰ ਵੇ, ਸਾਨੂੰ ਭੁੱਲ ਕੇ ਕੈਨੇਡਾ ਜਾ ਕੇ ਬਹਿ ਗਏ, ਰੋਈਏ ਮੈਂ ਤੇ ਮਾਂ ਵੀਰ ਵੇ। ਵਾਹ, ਜਿੰਨਾ ਭਰਪੂਰ ਨੋਟ ਤੇਰਾ ਤੋਰਿਆ ਸੀ ਉਹਨਾਂ ਦਾ ਸੁਭਾਅ ਤੂੰ ਜਾਣਦਾ, ਕਰ ਕੁਰਕੀ ਜ਼ਮੀਨ ਖੋਲੀ ਬੈਰੀਆਂ, ਇਰਾਦਾ ਹੁਣ ਘਰ ਢਾਣ ਦਾ। ਜਿਹੜੇ ਮਾਪਿਆਂ ਦੇ ਨਲਾਇਕ ਹੁੰਦੇ ਪੁੱਤ ਵੇ, ਮਾਪੇ ਮੁੱਕਦੇ ਜਵਾਨੀਆਂ ਦੀ ਰੁੱਤ ਵੇ, ਅਤੇ ਪਿੱਛੋਂ ਖੁਸ ਦੀ ਜ਼ਗੀਰ ਵੇ, ਸਾਨੂੰ ਭੁੱਲ ਕੇ ਕੈਨੇਡਾ ਜਾ ਕੇ ਬਹਿ ਗਏ, ਰੋਈਏ ਮੈਂ ਤੇ ਮਾਂ ਵੀਰ। ਫਿਰ ਉਹ ਚਾਚੇ ਤਾਏ ਵੀ ਦਿੰਦੇ ਨਹੀਂ ਧਰਵਾਸੇ, ਵੀ ਮਾਰੇ ਪਏ ਆ ਤੇਰ ਮੇਰ ਦੇ, ਜਿਹੜੇ ਯਾਰ ਤੇਰੇ ਵੀਰ ਸੀ ਬਣਾਏ, ਇਕੱਲੀ ਨੂੰ ਰਾਹਾਂ ਵਿੱਚ ਘੇਰਦੇ। ਮੂੰਹ 'ਚ ਬੋਲਦੇ ਨੇ ਚੰਦਰੇ ਕਬੂਲ ਵੇ, ਕਿਤੇ ਇੱਜ਼ਤ ਨਾ ਦੇਣ ਵੀਰਾ ਰੋਲ ਵੇ, ਕਲੇਜੇ ਵਿੱਚ ਪੈਣ ਚੀਰ ਵੇ, ਸਾਨੂੰ ਭੁੱਲ ਕੇ ਕੈਨੇਡਾ ਜਾ ਕੇ ਬਹਿ ਗਏ, ਔਰ ਰੋਈਏ ਮੈਂ ਤੇ ਮਾਂ ਵੀਰ। ਮਾਂ ਨੂੰ ਤੇਰੇ ਪੈਂਦੇ ਰਹਿੰਦੇ ਆ ਭੁਲੇਖੇ, ਵੀ ਸਾਰਾ ਦਿਨ ਫਿਰੇ ਟੋਲਦੀ, ਮਾਣੇ ਹੋਰਾਂ ਦੇ ਕਮੀਜ਼ ਖਿੱਚ ਖਿੱਚ ਕੇ ਰਹਿੰਦੀ, ਪੁੱਤ ਪੁੱਤ ਬੋਲਦੀ, ਸਾਡੇ ਪਿੰਡੇ ਉੱਤੇ ਲੀਰਾਂ ਵੀਰਾਂ ਪਾਟੀਆਂ, ਨਿੱਤ ਲੱਭ ਲੱਭ ਲਾਉਂਦੀਆਂ ਹਟਾਕੀਆਂ, ਨੱਤਾਂ ਨੂੰ ਉੱਤੇ ਰਹਿਣੀ ਲੀਰ ਵੇ, ਸਾਨੂੰ ਭੁੱਲ ਕੇ ਕੈਨੇਡਾ ਜਾ ਕੇ ਬਹਿ ਗਏ, ਰੋਈਏ ਮੈਂ ਤੇ ਮਾਂ ਵੀਰ। ਫਿਰ ਉਹ ਉਸ ਭੈਣ ਦਾ, ਉਸ ਧੀ ਦਾ ਇਹ ਮੈਂ ਦਰਦ ਲਿਖਿਆ। ਸਲਾਮ ਤੁਹਾਡੀ ਕਲਮ, ਹਾਂ ਬਹੁਤ ਬਸ ਜੀ, ਇਹ ਪੀੜ ਹੈ ਜੀ ਉਸ ਬੇਟੀ ਦੀ, ਉਸ ਭੈਣ ਦੀ ਜਿਹੜੀ ਮੈਨੂੰ ਮਿਲੀ। ਮੈਂ ਇਹਦਾ ਗੀਤ ਬਣਾਤਾ ਜੀ, ਇਸ ਤਰ੍ਹਾਂ ਦੇ ਆਦਤ ਕਹਿ ਲਓ ਮੈਨੂੰ, ਜਾਂ ਮੇਰਾ ਮੇਰੀ ਮੈਨੂੰ ਹੁਕਮ ਹੁੰਦਾ ਉੱਪਰੋਂ ਕਿ ਹੁਣ ਆਹ ਲਿਖ ਦੇ, ਹੁਣ ਆਹ ਲਿਖ ਲਾ। ਅਕਾਲ ਪੁਰਖ ਨੂੰ ਮੰਨਦਾ ਬਹੁਤ ਹੈ ਮੈਂ ਜੀ, ਗੋਲਡਨ ਟੈਂਪਲ ਜਾਂਦਾ ਮੈਂ ਮਹੀਨੇ ਦੋ ਬਾਅਦ, ਦੋ ਮਹੀਨੇ ਹੁਣ ਤਾਂ ਰੈਗੂਲਰ ਮੰਗੂ ਹੀ ਹਾਂ, ਜਦੋਂ ਦਾ ਮੈਂ ਕੈਂਸਰ ਨਾਲ ਪੀੜਿਤ ਹੈ, ਕਿ ਗੁਰੂ ਰਾਮਦਾਸ ਜਦੋਂ ਤੇਰਾ ਜੀ ਕਰਦਾ ਬੁਲਾ ਲਈ, ਹੋਰ ਰਹਿਣ ਨੂੰ ਜੀ ਕਰਦਾ, ਅਤੇ ਮੇਰੇ ਬੱਚੇ ਕਿਸੇ ਰੁਤਵੇ 'ਤੇ, ਮੰਜ਼ਿਲ 'ਤੇ ਪਹੁੰਚ ਜਾਣ ਜੀ, ਫਿਰ ਮੈਨੂੰ ਲੈ ਜੀ ਤੂੰ ਬੁਲਾ ਕੇ, ਅਤੇ ਪੋਤਾ ਮੇਰਾ ਛੋਟਾ ਜਿਹਾ, ਉਹਨੂੰ ਮੈਂ ਆਰਟਿਸਟ ਬਣਾ ਰਿਹਾ। ਬਿਲਕੁਲ, ਮੂਸੇ ਵਾਲੇ ਦਾ ਬਹੁਤ ਵੱਡਾ ਫੈਨ ਹੈ ਜੀ, ਪਿਛਲੇ ਦਿਨੀ ਉਹ 295 ਜਿਹੜਾ ਗੀਤ ਹੈ ਜੀ, ਉਹਦੀ ਡੰਮੀ ਦੇ ਕੇ ਆਇਆ ਜੀ, ਗਾਣਾ ਦੇ ਕੇ ਆਇਆ, ਇੰਸਟਾਗ੍ਰਾਮ 'ਤੇ ਰਹਿੰਦਾ ਜੀ, ਦੋ ਫਿਲਮਾਂ 'ਚ ਕੰਮ ਕਰਦਾ ਮੈਂ ਨਾਲ ਲੈ ਜਾਂਦਾ ਜੀ, ਕਈ ਵਾਰੀ ਮੈਨੂੰ ਵੀ ਮੌਕਾ ਮਿਲ ਜਾਂਦਾ ਉੱਥੇ ਫਿਲਮਾਂ 'ਚ, ਗਾਣਿਆਂ 'ਚ ਦੋ 'ਚ ਕੰਮ ਕਰਵਾ ਲਿਆ, ਇਸ ਤਰ੍ਹਾਂ ਕਰਕੇ ਉਹ ਕਹਿੰਦੇ ਹੁੰਦੇ 32x32 ਲੱਗਦੀ ਹੈ। ਮੈਂ ਡਰਾਮੇ ਕਰਦਾ ਹੁੰਦਾ ਸੀਗਾ ਕਾਲਜ ਦੇ ਵਿੱਚ, ਜੋਤ ਤੋਂ ਜੋਤ ਦੇ ਇੱਕ ਡਰਾਮਾ ਸੀਗਾ ਜੀ, ਆਜ਼ਾਦੀ ਘੁਲਾਟੀਆਂ ਦੇ ਉੱਤੇ ਜੀ, ਉਹਦੇ 'ਚ ਉਹ 32 ਨਾ ਜੋਤ ਤੋਂ ਜੋਤ ਜਗੇ, ਆਹ ਜੋਤ ਤੋਂ ਅਗਲੀ, ਅਗਲੀ ਤੋਂ ਅਗਲੀ, ਇੱਦਾਂ ਜੋਤ ਤੋਂ ਜੋਤ ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਜੀ। ਸ਼ਿਵਮਦੀਪ ਗਿੱਲ ਮੇਰੇ ਪੋਤੇ ਦਾ ਨਾਂ ਹੈ ਜੀ, ਬੇਟੇ ਦਾ ਨਾਂ ਯਾਦਵਿੰਦਰ ਗਿੱਲ ਹੈ ਜੀ, ਡਾਕਟਰ ਇਹਨਾਂ ਦਾ ਮੇਰੀ ਦਾ ਸ਼ਪਾਲ ਕੌਰ ਹੈ, ਚਾਰੇ ਮੈਂਬਰ ਅਸੀਂ ਇੱਥੇ ਰਹਿੰਦੇ ਹਾਂ ਘਰ 'ਚ ਜੀ।
ਬਾਕੀ ਜਿੰਨਾ ਚਿਰ ਹਾਂ ਤੁਸੀਂ ਤੁਸੀਂ ਜ਼ਿੰਦਗੀ ਦੇ ਬੜੇ ਉਤਰਾਅ ਚੜਾਅ ਵੇਖੇ, ਬੜੇ ਰੰਗ ਤਮਾਸ਼ੇ ਵੇਖੇ, ਗਾਇਕੀ ਵਿੱਚ ਵੱਡੇ ਬਦਲਾਅ ਵੇਖੇ ਜੀ। ਆਖਰ ਦੇ ਉੱਤੇ ਸਾਡੇ ਵਿਰਾਸਤ ਮੀਡੀਆ ਦੇ ਦਰਸ਼ਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ? ਸੰਦੇਸ਼ ਤਾਂ ਕੀ ਦੇਊਂਗਾ ਮੈਂ ਜਸਵਿੰਦਰ ਜੀ, ਨਾ ਹੀ ਕੋਈ ਸੰਦੇਸ਼ ਲੈਂਦਾ ਹੁੰਦਾ। ਅਗਲਾ ਕਹਿੰਦਾ ਤੇਰੀ ਬਾਹਲੀ ਵੱਡੀ ਅਕਲ ਹੈ। ਆਪਾਂ ਅਕਲਾਂ ਵਾਲੇ ਨਹੀਂ, ਵਿਚਾਰਨ ਵਾਲੇ ਹਾਂ। ਅਸੀਂ ਪਰਿਵਾਰਾਂ 'ਚ ਰਹਿੰਦੇ ਹਾਂ, ਪਰਿਵਾਰਾਂ 'ਚ ਵਿਚਰਦੇ ਹਾਂ, ਪਰਿਵਾਰਾਂ 'ਚ ਜਾਂਦੇ ਹਾਂ ਜੀ। ਇੰਨਾ ਕੁ ਕੁਛ ਲਿਖਿਆ ਜਾਵੇ ਜਿਹੜਾ ਸੁਣਨ ਵਾਲੇ ਨੂੰ ਬੁਰਾ ਨਾ ਲੱਗੇ, ਇੰਨਾ ਕੁ ਕੁਛ ਪਰੋਸਿਆ ਜਾਵੇ ਜਿਹੜਾ ਕਿਸੇ ਨੂੰ ਗਾਈਡਲਾਈਨ ਦੇ ਕੇ ਗੁਨਾਹ ਨਾ ਕਰੇ ਬੰਦਾ। ਹਾਂ, ਕੋਈ ਕੁਰਾਹ ਪਾ ਦਈਏ ਅਸੀਂ, ਕੋਈ ਦਾਦਾਗਿਰੀ ਵਾਲਾ ਗਾਣਾ ਲਿਖ ਕੇ, ਕੋਈ ਬੰਦੂਕਾਂ ਗੋਲਿਆਂ ਵਾਲਾ ਗਾਣਾ ਲਿਖ ਕੇ, ਜਾਂ ਕੁਛ ਹੋਰ। ਮੁਹੱਬਤਾਂ ਕਰਨ ਵਾਸਤੇ ਪਰਮਾਤਮਾ ਨੇ ਇੱਥੇ ਭੇਜੀਆਂ। ਮੁਹੱਬਤਾਂ ਇਸ਼ਕ ਨਹੀਂ ਹੁੰਦਾ, ਮੁਹੱਬਤਾਂ ਮਾਂ ਪਿਓ ਨੂੰ ਮੁਹੱਬਤ ਕਰੋ, ਭੈਣ ਭਰਾਵਾਂ ਨੂੰ ਮੁਹੱਬਤ ਕਰੋ, ਪਤਨੀ ਨੂੰ ਮੁਹੱਬਤ ਕਰੋ, ਬੱਚਿਆਂ ਨੂੰ ਮੁਹੱਬਤ ਕਰੋ, ਆਪਣੇ ਪ੍ਰਿਆ ਜੇ ਮੁਹੱਬਤਾਂ ਵੈਸੇ ਹੋ ਜਾਂਦੀਆਂ ਹੀਰ ਰਾਂਝੇ ਵਾਲੀਆਂ, ਉਹ ਵੀ ਕਰੋ, ਲੇਕਿਨ ਬੇਵਫਾਈਆਂ ਨਾ ਕਰੋ। ਉਹਦੇ 'ਚ ਵਫਾ ਰੱਖੋ, ਜਾਨਵਰ ਨਾਲ ਵੀ ਵਫਾ ਕਰੋ, ਇਨਸਾਨਾਂ ਨਾਲ ਵੀ ਵਫਾ ਕਰੋ। ਹਰ ਬੰਦਾ ਵਫਾ ਦੀ ਉਡੀਕ ਦਾ ਭੁੱਖ ਹੈ, ਹਰ ਬੰਦਾ ਪਿਆਰ ਦਾ ਭੁੱਖ ਹੈ। ਇਸ ਕਰਕੇ ਅਸੀਂ ਕਿਸੇ ਨੂੰ ਕੀ ਮੱਤ ਦੇ ਸਕਦੇ ਹਾਂ ਜੀ? ਮੈਂ ਤਾਂ ਇੰਨਾ ਹੀ ਕਹਿ ਸਕਦਾ ਲਾਸਟ 'ਤੇ। ਕੋਈ ਕੁਐਸਚਨ ਹੈ ਤਾਂ ਹੋਰ ਕਰ ਲਓ, ਫਿਰ ਮੈਂ ਵੀ ਖਿਮਾ ਮੰਗੂੰਗਾ ਮੇਰੇ ਦਰਸ਼ਕਾਂ ਤੋਂ। ਅਤੇ ਇੱਕ ਸਵਾਲ ਮੇਰੇ ਮਨ 'ਚ ਆ ਰਿਹਾ ਸੀਗਾ ਕਿ ਗੀਤਕਾਰੀ ਵੀ ਬਦਲੀ, ਗਾਇਕੀ ਵੀ ਬਦਲੀ ਜੀ, ਆਸ਼ਕੀ ਵੀ ਬਦਲੀ ਜੀ, ਰਿਸ਼ਤੇ ਨਾਤੇ ਵੀ ਬਦਲੇ ਜੀ, ਇਹ ਸਾਰੇ ਕਾਸੇ ਨੂੰ ਤੁਸੀਂ ਆਪਣੀ ਕਲਮ ਦੇ ਨਾਲ ਜਾਂ ਆਪਣੀ ਸੋਚ ਦ੍ਰਿਸ਼ਟੀ ਦੇ ਨਾਲ ਕਿਵੇਂ ਤੱਕਦੇ ਹੋ? ਸੋਰਸ ਵੱਧ ਗਏ, ਮੋਬਾਈਲ ਆ ਗਿਆ, ਬਿਲਕੁਲ ਜੀ। ਜਿਹੜੀ ਬੇਟੀ ਨੇ ਲੋਕਾਂ ਦੇ ਸਾਹਮਣੇ ਜਾ ਕੇ, ਜਿਹੜੇ ਬੇਟੇ ਨੇ ਲੋਕਾਂ ਦੇ ਸਾਹਮਣੇ ਜਾ ਕੇ ਇੱਕ ਦੂਜੇ ਨਾਲ ਗੱਲ ਕਰਨੀ ਸੀ ਜੀ, ਉਹ ਕੰਬਲ ਓੜ ਕੇ, ਰਜਾਈ ਓੜ ਕੇ ਉਹਦੇ 'ਚ ਕਰੀ ਜਾਂਦੇ ਰਹਿੰਦੇ ਆ ਜੀ। ਸਾਡੇ ਜਿਹੜਾ ਮੀਡੀਆ ਮੋਬਾਈਲਾਂ 'ਤੇ ਆਉਣ ਵਾਲਾ, ਇਹਦੇ 'ਚ ਲੱਚਰਤਾ ਬਹੁਤ ਹੈ ਜੀ, ਨੰਗੇਜ਼ ਬੱਚੀਆਂ ਦਾ ਜੀ। ਦੇਖੋ, ਚਾਹੇ ਉਹ ਕੋਈ ਹੈ, ਤੁਸੀਂ ਕਹਿੰਦੇ ਹੋ ਇਸ਼ਕ, ਮਾਫ ਕਰਨਾ, ਤੁਸੀਂ ਕਹਿੰਦੇ ਹੋ ਇਸ਼ਕ ਗਰਾਵਟ 'ਚ ਗਿਆ। ਹਾਂ ਜੀ, ਇਸ਼ਕ ਦਾ ਹੀ ਨਹੀਂ, ਸਰੀਰਕ ਸ਼ੋਸ਼ਣ ਹੋ ਗਏ ਜੀ, ਕਿ ਉਹਦੇ ਸਰੀਰ ਨੂੰ ਇੰਜੋਏ ਕੀਤਾ ਜਾਵੇ, ਉਹਦੇ ਸਰੀਰ ਤਨ ਦੀਆਂ ਮੁਹੱਬਤਾਂ ਹੋ ਗਈਆਂ, ਮਨ ਦੀਆਂ ਮੁਹੱਬਤਾਂ ਹਟ ਗਈਆਂ। ਮਨ ਦੀ ਮੁਹੱਬਤ ਹੀ ਸੱਚੀ ਮੁਹੱਬਤ ਹੁੰਦੀ ਹੈ, ਸੁੱਚੀ ਮੁਹੱਬਤ ਹੁੰਦੀ ਹੈ। ਸਰੀਰਾਂ ਨਾਲ ਖੇਡਣਾ ਮੁਹੱਬਤ ਨਹੀਂ ਹੁੰਦਾ ਜੀ, ਇਹ ਤਾਂ ਤੁਹਾਡੀ ਭੁੱਖ ਹੈ, ਹਾਲਸ ਦੀ ਭੁੱਖ ਹੈ, ਇਹਦੇ ਨਾਲ ਤੁਹਾਡਾ ਸਤਿਕਾਰ ਵੀ ਗੁਆਚਦਾ, ਬਿਲਕੁਲ ਜੀ, ਅਤੇ ਤੁਹਾਡਾ ਜੋ ਵੀ ਤੁਸੀਂ ਵਿਚਰਦੇ ਹੋ ਉਹ ਰਹਿੰਦਾ ਨਹੀਂ ਤੁਹਾਡੇ ਕੋਲ ਜੀ। ਇਸ ਕਰਕੇ ਤੋਂ ਸੰਕੋਚ ਕਰਨਾ ਚਾਹੀਦਾ। ਸਾਡੇ ਦਾਦੇ ਪੜਦਾਦੇ ਵੀ ਤਾਂ ਜਿਉਂ ਕੇ ਗਏ ਆ, ਉਹਨਾਂ ਨੇ ਵੀ ਤਾਂ ਮੁਹੱਬਤਾਂ ਕਰੀਆਂ ਹੋਣਗੀਆਂ ਜੀ। ਸਾਨੂੰ ਤਾਂ, ਅਸੀਂ ਖੁਦ, ਮੈਂ ਆਪਣੀ ਗੱਲ ਸੁਣਾਉਣਾ, 15-15 ਸਾਲ ਦੇ ਜਵਾਕ ਅਸੀਂ ਮਸੂਕੜੀਆਂ ਖੇਡਦੇ ਹੁੰਦੇ ਜੀ, ਢੇਰੀਆਂ ਜਿਹੀਆਂ ਬਣਾਉਂਦੇ ਮਿੱਟੀ ਦੀਆਂ ਜੀ, ਚੰਨ ਚਾਨਣੀ ਰਾਤ 'ਚ ਲੱਭੋ, ਸਾਨੂੰ ਇਹ ਨਹੀਂ ਸੀ ਪਤਾ ਹੁੰਦਾ ਸਾਡੇ ਨਾਲ ਕੁੜੀ ਖੇਡਦੀ ਆ, ਮੁੰਡਾ ਖੇਡਦਾ। ਹੁਣ ਤਾਂ 6ਵੀਂ ਵਾਲੇ ਬੱਚੇ ਨੂੰ ਪਤਾ ਜੀ ਕਿ ਕੀ ਹੁੰਦਾ ਜੀ, ਦੁਨੀਆਦਾਰੀ ਕੀ ਹੈ, ਲੋਕਾਂ ਨੂੰ ਕਿਵੇਂ, ਇਹ ਗੱਲਾਂ ਗਲਤ ਨੇ ਜੀ। ਸਾਡੇ ਜਿਹੜੇ ਬੱਚੇ ਹੈ ਉਹ ਵੀ ਸਾਡੇ ਬੱਚੇ ਮਾਪਿਆਂ 'ਚ ਅੱਖ ਰੱਖਦੇ ਆ ਜੀ, ਕਿ ਸਾਡੇ ਮਾਪਿਆਂ ਦੀਆਂ ਦਿਨ ਨੂੰ ਕੀ ਗਤੀਵਿਧੀਆਂ, ਰਾਤ ਨੂੰ ਕੀ ਗਤੀਵਿਧੀਆਂ, ਬਿਲਕੁਲ। ਫਿਰ ਆ ਸੁੱਖ ਨਾਲ ਸੋਸ਼ਲ ਮੀਡੀਆ ਨੇ ਤਾਂ ਪਤਾ ਨਹੀਂ ਇਹ ਕੌਣ ਹੈ, ਕਿਸ ਦਾ ਦਿਮਾਗ ਹੈ, ਜਾਂ ਇਹ ਸਾਇੰਸ ਵਿਗਿਆਨ ਦੀ ਕਾਢ ਹੈ, ਵੀ ਕਿਉਂ ਇਹ ਸਾਰਾ ਕੁਛ ਹੋ ਰਿਹਾ। ਲੇਕਿਨ ਨਿੰਦਣੀ ਹੈ, ਅੱਜ ਪਾਰਕਾਂ 'ਚ ਜਾਂਦੇ ਹੋ, ਬੱਚੇ ਬੇਸ਼ਰਮ ਹੋਏ ਬੈਠੇ, ਅਗਲ ਵੱਕੜੀਆਂ ਪਾਈ ਬੈਠੇ ਇੱਕ ਦੂਜੇ ਨਾਲ, ਚੰਗਾ ਨਹੀਂ ਲੱਗਦਾ, ਕੋਲ ਦੀ ਲੰਘਦੇ ਆ ਜਦੋਂ, ਸ਼ਰਮ ਆਉਂਦੀ ਆ। ਉਹ ਬੱਚੇ ਵੀ ਨਹੀਂ ਸ਼ਰਮਾਉਂਦੇ, ਥੋੜ੍ਹਾ ਬਹੁਤਾ ਮੂੰਹ ਜਿਹਾ ਲਕੋ ਲੈਂਦੇ ਆ, ਬਟ ਸ਼ਰੇਆਮ ਤਾਂ ਮੁਹੱਬਤ ਕੌਣ ਕਹਿੰਦਾ? ਸਾਡੀਆਂ ਇਹ ਕਹਾਵਤਾਂ ਕਿਉਂ ਬਣੀਆਂ? ਭੋਜਨ ਪ੍ਰੀਤ ਖਜ਼ਾਨਾ ਨਾਰੀ, ਸਾਰੇ ਪਰਦੇ ਦੇ ਅਧਿਕਾਰੀ, ਪਰਦਾ ਤਾਂ ਰਿਹਾ ਹੀ ਕੁਛ ਨਹੀਂ, ਸਾਰੇ ਸ਼ਰੇਆਮ ਹੋਏ ਫਿਰਦੇ ਆ। ਇਸ ਕਰਕੇ ਨਿੰਦਣੀ ਹੋ ਰਿਹਾ ਜਿਹੜਾ ਕੁਛ ਹੋ ਰਿਹਾ, ਇਹ ਕੁਛ ਸਲਾਹਣ ਯੋਗ ਕੰਮ ਨਹੀਂ ਹੋ ਰਿਹਾ। ਇੱਕ ਸਵਾਲ ਹੋਰ ਕਰਦੇ ਜੀ ਜੀ ਜੀ, ਕਿ ਤੁਹਾਡੇ ਜਿਹੜੇ ਨਵੇਂ ਸਿੰਗਰ ਅੱਜ ਦੇ ਸਮੇਂ ਵਿੱਚ ਤੁਸੀਂ ਮਾਰਕੀਟ ਦੇ ਵਿੱਚ ਲੈ ਕੇ ਆ ਰਹੇ ਹੋ, ਨਵੀਂ ਗੀਤਕਾਰੀ ਦੇ ਆਧਾਰ ਦੇ ਉੱਤੇ ਨਵੇਂ ਤਰੀਕੇ ਦੇ ਨਾਲ ਸਮੇਂ ਦੀ ਪੈੜ ਵਿੱਚ ਪੈੜ ਧਰਦੇ, ਉਦਾਂ ਦੀ ਸ਼ਾਇਰੀ ਇੰਨੀ ਸ਼ਾਇਦ ਤੁਸੀਂ ਵੀ ਆਪਣੀ ਕਲਮ ਮੋੜੀ ਹੋਊਗੀ, ਕੋਈ ਨਵੇਂ ਅਪਕਮਿੰਗ ਜਿਹਨੂੰ ਅਸੀਂ ਪ੍ਰੋਜੈਕਟ ਕਹਿੰਦੇ ਹਾਂ, ਉਹ ਵੀ ਸਾਂਝੇ ਜ਼ਰੂਰ ਕਰਦੇ ਜਾਏ? ਹਾਂਜੀ ਹਾਂ, ਇੱਕ ਲੜਕੀ ਹੈ ਜੀ ਕਿਰਨਾ ਖਾਨ ਜੀ, ਉਹ ਵੈਸੇ ਤਾਂ ਇੰਪਲਾਈਜ਼ ਹੈ ਜੀ, ਲੇਕਿਨ ਸੁਰੀਲੀ ਬਹੁਤ ਹੈ ਜੀ। ਪਿਛਲੇ ਦਿਨੀ ਅਸੀਂ ਉਹਦਾ ਗਾਣਾ ਇੱਕ ਧਮਕ ਜੀ ਰਿਕਾਰਡ ਕਰਵਾ ਰਹੇ ਹਾਂ। ਇੱਕ ਸੁਖਵਿੰਦਰ ਕੌਰ ਸੋਨੂੰ ਹੁੰਦੀ ਸੀ ਕੁੜੀ ਜੀ, ਉਹ ਬਲਕਾਰ ਸਿੱਧੂ ਨਾਲ ਬਹੁਤ ਗਾਇਆ, ਤੁਸੀਂ ਦੇਖਿਆ ਹੋਣਾ, ਬਹੁਤ ਖੂਬਸੂਰਤ ਕੁੜੀ ਹੁੰਦੀ ਸੀ, ਗੋਰੇ ਚੱਕ ਵਾਲੇ ਸਾਹਿਬ ਨਾਲ ਵੀ ਗਾਇਆ ਉਹਨੇ, ਗਾਇਆ ਜੀ, ਕਾਫੀ ਖੂਬਸੂਰਤ ਕੁੜੀ ਹੈ ਜੀ। ਜਦੋਂ ਜੰਗ ਏਜ ਹੁੰਦੀ ਸੀ ਨਾ, ਉਸੇ ਨੂੰ ਛੱਡਣ ਗਿਆ ਸੀ ਮੈਂ ਜੀ, ਜਿਹੜਾ ਗਾਣਾ ਤੁਸੀਂ ਜਲੇਬੀ ਵਾਲਾ ਪੁੱਛਦੇ ਜੀ,
वह भी मेरे गाने गा रही है, वह भी लैके गई है, बहुत सियानी कुड़ी है वह। तो एक लड़की माही जीत है गिदड़ वहे तो जी, उसके दो नवे गाने करे मैं जी, आ जा आ जा रांझिया करके, मेरा झंग भी लगता नहीं जी जी, मैं मुक जाऊंगी आ जा रांझना करके गाना। एक होर गाना बीट सौंग है, एक ओदा गाना, दो तीन नवे सिंगर है उन्होंने आना सलौदी तो, एक मुंडा जी वो पटियाला यूनीवर्सिटी एम ए कर लगे, उन्हें आना मेरे को गाना लैन वास्ते जी। एक लंडन तो है कोई मुंडा जी, उन्हें भी मेरे को आना, उन्हें भी गाना लैन के आना है। जो आने घोड़िए घोड़ चढ़े तो जाने की कहते होंगे, पता नहीं की कहते होंगे, घोड़ चढ़े तो जानिए जी कहावत है, एक भुल जाना मैं, तो वो जो आने तो देवे। जस्ट मेरे चार पाँच छे गाने, एक लड़की गुरलीन है बॉम्बे तो जी, वो तीन गाने कर रहे नवंबर च आके, वो उन्होंने म्यूजिक वगैरह बन चुके हैं, साढ़े रवि शंकर जी ने वो बना रहे हैं जी, साढ़े जे बी आर ने कुछ वो बना रहे हैं, कुछ साढ़ा विका मल्हार जी ने वो बना रहे हैं जी, एक मुंडा साढ़ा उत्थे है के बी फरीदकोट तो वो बना रहा है, एक लड़का होर है उत्थे गुरु गुरु करके फरीदकोट जी, एक कुछ वो बना रहा है जी। म्यूजिक वगैरह इन्हों का बन रहा है। तुसी विरासत मीडिया के लिए वक्त कढ़िया जी अपने कीमती समय के विचों, साडे लिए एक बहुत ही वड्डा सत्कार है, साडे लिए एक बहुत ही कीमती अज तोहफा दे दिता, जिहड़े तुसी अपने बोल अपनी सोच साडे कैमरे दे विच सानू एक गिफ्ट के रूप में दिती है, असी तुहाडा बहुत बहुत धन्नवाद करदे हां जी। धन्नवाद जसविंदर जी, तुहाडा तुहाडी सारी टीम का और मेरे आवाम का, जिहड़े मैनू लगभग 35 साल तो मेरे गीतों नू प्यार कर रहे हैं, मैनू प्यार कर रहे हैं, और जदों तो उन्होंने पता लग गया कि मैं कैंसर नाल जूझ रहा, मेरे लिए दुआवां मंग रहे हैं। मैं इस जन्म भी तुहाडा ऋणी हाँ, तो आने वाले जे बाकी जन्म परमात्मा ने दिते तो मैं सुरत रही फिर भी मैं दुआवां मंगूंगा तुहाडे लिए जी। धन्नवाद जे कोई फिर भी वध घट गल कही गई होवे, इदां लगता होवे जिहदे चों किसी किस्म का प्राउड झलकदा होवे, मैं प्राउडी नहीं हाँ, तुसीं उस गल नूं इगनोर कर देना। मैं अपनियां पीड़ां बहुत सारियां अंदरे समेट लईआं, एक दो शेयर करतीआं, जे मैं दर्द फरोलन लग जा तुहाडियां चीकां निकल जाणगीआं। मैं तां रोज़ कैमरिआं तों ओल्हे हो के मारदा ही हाँ, इस लई कहिंदे हुंदे मेरी छिपे रहिण दी चाह ते छिप तुर जाण दी, इस करके अपनियां पीड़ां मैं अपने अंदर लै के चला जावां बहुत है। मैनू किसी होर ने नहीं दित्तियां, मेरे अपनिआं ने पीड़ां दित्तियां, बगाने ने कोई नहीं, जां मेरे गायकां ने कदे ने दित्तियां, होर मेरे अंदर कोई भीड़ नहीं, इस तरह का रोग कदे मैं पालिया ही नहीं, अपने ते शिकवे आ ते मेरे कदे गायक ते आ, होर मेरे कोई जे मैं चला गया तो मेरी आखिरी सत श्री अकाल, जे रहा तो फिर किसी कैमरे के थ्रू तुहाडे दर्शन होणगे। बहुत प्यार भरी चैनल वाले विरासत वालों नूं भी ते तुहानूं भी सारिआं नूं सत श्री अकाल, धन्नवाद दोस्तो। तुसीं वेख रहे सी विरासत मीडिया प्रोग्राम एक मुलाकात दे विच, अज असीं एक शख्सियत दे नाल तुहाडे सन्मुख होए ते असीं तुहाडे तो आस रखते हैं कि तुसीं उन्हां लई दुआवां मंगोगे ते उन्हां दी गीतकारी दे नाल जुड़े रहोगे। अगली मुलाकात दे विच किसी विशेष शख्सियत दे नाल तुहाडे सन्मुख होवांगे। तद तक लई मैनूं दिओ इजाजत, सत श्री अकाल, जिउंदे वसदे रहो, खुश रहो, आबाद रहो।